जस टीवी देख रहे हो तुसी, मैं केपी सिंह टू द पॉइंट में तुहाडा स्वागत करता। देश दीआं दो राजधानियां, एक कौमी राजधानी ते एक आर्थिक राजधानी, जिथे लगातार कोरोना के मामले वधदे हुए नज़र आ रहे हैं, तो इस सब के विचाले उत्थों सियासी बयानबाजियां भी तेज़ हो रही, पर इन सब के विचाले WHO तो एक बयान आता है कि स्थिति खतरनाक है की है दुनिया के विच, ते सानू संभल के चलना पवेगा। मनीष सिसोदिया दिल्ली के उप मुख्यमंत्री जो ये बयान देन कि 31 जुलाई तक 5.5 लाख COVID-19 के केस हो जाएंगे राजधानी में, तो फिर सवाल पूछना लाजमी हो जाता है कि अमरीका पछाड़ देगा भारत। सवाल यह भी पूछना लाजमी हो जाता है कि जिस तरीके आंकड़े दसे जा रहे हैं कि स्थिति वो हैगी है, जिन्ने बैड चाहिए है कि वह भारत को है, सवाल यह भी सारे हो गए। पर इन सब के विचाले सवाल यह होगा, जिस तरीके दो राजधानियों तो खबर आ रही हैं, तो सवाल यह पूछना लाजमी है कि कोरोना की राजधानी तो नहीं बन जा रहा भारत। दिल्ली के उप मुख्यमंत्री ते दिल्ली के सेहत मंत्री की कह रहे हैं, पहले सुन लिए, उस तो बाद ही इस डिबेट को आगे बताया जा सकता है। 15 जुलाई तक 33,000 बेड्स की आवश्यकता होगी और 31 जुलाई तक 80,000 बेड्स की आवश्यकता होगी कोरोना के मरीजों के लिए। और मामले कितने 15 जून तक 44,000 केसेस होंगे और करीब 6,600 बेड्स की आवश्यकता होगी। 30 जून तक 1,00,000 केसेस पहुंच जाएंगे और 15,000 बेड्स की आवश्यकता होगी। 15 जुलाई तक करीब 2.25 लाख केसेस हो जाएंगे और 33,000 बेड्स की आवश्यकता होगी और 31 जुलाई तक करीब 5.5 लाख केस पहुंच जाएंगे दिल्ली में और उसके लिए करीब 80,000 बेड्स की आवश्यकता होगी। अभी मनीष जी ने जैसे बताया, 31 जुलाई को सिर्फ दिल्ली वालों के लिए, मैं दिल्ली से बाहर की बात नहीं कर रहा हूँ, सिर्फ दिल्ली वालों के लिए 80,000 बेड चाहिए। अब इतनी बड़ी संख्या में अगर आपको बेड चाहिए तो कम से कम जो प्लान सर्जरीज हैं, प्लान वाले काम हैं, वो कम होंगे तभी वो बेड मिल पाएंगे। मुख्य मनीष जी ने पूछा था LG साहब से कि भाई आपने प्लान तो किया होगा जब सबके लिए खोला है, कहते हैं प्लान कुछ नहीं किया है, उसका कोई अंदाज़ा भी नहीं है, क्या देखते हैं क्या होता है। ये देखने वाली अंदाजे वाली बात पर आ गए हैं, थोड़ा सा मुश्किल काम है। वड़ा सवाल एक पूछा जाएगा इस डिबेट में, वड़ा सवाल यह पूछा जाएगा भारत में कोरोना की रफ्तार के आंकड़े से सियासी बयान कितना सच दस रहे हैं, इस सवाल से बहस करा। पैनल साडा मौजूदा करना तुहाडा तारफ करा रहे हैं, डॉक्टर दलेर सिंह मुल्तानी सबका सिविल सर्जन ने, तो बहुत लंबा तजर्बा इन्हों का डॉक्टरी फील्ड के, जो सबका हो जाए शख्स तो फिर उन्होंने पूरे सिस्टम की समझ होंगी, इस करके डॉक्टर दलेर सिंह मुल्तानी सद मुल्तानी साहब सर थोड़ा बहुत स्वागत है। सतिंदर जैन ने बयान दिते है, उन्होंने बयान तो यह लगता है कि जल्दी ही असं अमरीका पछाड़ देवे, तुम इस इन आंकड़े ने इतफाक रखते हो, जो उन्होंने कहा कि 31 जुलाई तक 5.5 लाख केस हो जाएंगे तो 80,000 बैड की जरूरत होगी दिल्ली में। प्रोफेसर मनजीत सिंह जैसे सियासत नजर आ रही थोड़ा, बिल्कुल सियासत प्योर ही आई है, असी ज्यों जमे बोदियों लम्मे डे वन तो ही जिहड़ा पहला जनता लॉकडाउन है तुहानू सियासत उत्थों ही नज़र आ गई सी कि अजे 500 दे करीब उदों केस सीगे ते उदों ही थालियां तालियां कई कुछ अच्छी बजाता उदण ही कि बहुत जित लिया असीं फतेह पाली, मतलब एक किहो जी सियासत असीं डे वन तो असीं इस तरह स्टैप आउट किए, फिर अजे 5-7 दिन होर लगे 10 दिन तो फिर असीं इत्थे दिवाली मनाती कि लो जी हुण ते बिल्कुल ही जिस तरह राम जी आ गए सी अपना बनवास कट के, हुण ते असीं बिल्कुल ही भजाती है कोरोना वायरस और WHO तो वाहवा वाहवा भी खट ली साडी केंद्रीय सरकार ने, ते दिल्ली वाले महाराष्ट्र वाले गुजरात वाले विच ही ये सारे सीगे। हुण जदों हौली हौली सारी गल खुल के सामने आने लगी, मैं तुहानू एक गल दस दिया, दिल्ली वाले भी उसे तरीके नाल ही राजनीति कर रहे हैं जिवें बाकी सूबियां च भी हो रही है। पूरा महामारी का संक्रमण किन्ना हैगा आ, किन्नी उहदी इनफेक्शन वड्डे पद्धर ते फैल गई आ, उह नहीं दसी जा रही। तुहानू पता पिछे जे कुछ अंकड़े आए सी जदों 116 डैथ एक दिन च होईआं सीगीआं तां इह सिर्फ 66 के 64 डैथ दिखा रहे सी, जाणी कि तकरीबन अद्धियां दिखा रहे सीगे।
ਇਸ ਜਦ ਕਿ ਕਿਸੇ ਜਰਨਲਿਸਟ ਨੇ ਜਾ ਕੇ ਓਰੀਜਨਲ ਹਸਪਤਾਲਾਂ ਚੋਂ ਅੰਕੜੇ ਲਏ ਸੀਗੇ ਤੇ ਉਹ ਪਤਾ ਲੱਗਾ ਕਿ ਇਹ ਅੰਕੜੇ ਪੂਰੇ ਦਿਖਾਏ ਨਹੀਂ ਜਾ ਰਹੇ ਹੁਣ। ਪਰ ਜਦੋਂ ਐਡੀ ਵੱਡੀ ਪੱਧਰ ਤੇ ਸੜਕਾਂ ਤੇ ਬੰਦੇ ਮਰਨ ਲੱਗ ਜਾਣਗੇ, ਵੀਡੀਓ ਸਾਹਮਣੇ ਆਉਣ ਲੱਗ ਜਾਣਗੀਆਂ, 10-10 8-8 ਹਸਪਤਾਲ ਲੋਕਾਂ ਨੂੰ ਭੱਜ ਭੱਜ ਨੱਸ ਨੱਸ ਕੇ ਰਾਜ ਦਮ ਤੋੜ ਦੇਣਗੇ ਲੋਕ, ਤੇ ਹੁਣ ਇਹਨਾਂ ਨੇ ਆਪਣਾ ਫਾਰਮੂਲਾ ਕੱਢ ਲਿਆ। ਦੇਖੋ ਕਿ ਇਹ ਦੇਖੋ ਜੀ ਦਿੱਲੀ ਦਿੱਲੀ ਵਾਲਿਆਂ ਲਈ ਇਹ ਬੜੀ ਸ਼ਰਮ ਦੀ ਗੱਲ ਆ ਵੀ ਇਟਸ ਵੈਰੀ ਅਨਬਿਕਮਿੰਗ ਆਫ ਆਮ ਆਦਮੀ ਪਾਰਟੀ ਤੇ ਕੇਜਰੀਵਾਲ। ਕੇਜਰੀਵਾਲ ਤੋਂ ਘੱਟੋ ਘੱਟ ਜਾਂ ਇਹਨਾਂ ਦੀ ਪਾਰਟੀ ਤੋਂ ਇਹ ਉਮੀਦ ਨਹੀਂ ਸੀ ਕਿ ਸੰਸ ਆਫ ਦੀ ਸਾਇਲ ਵਾਲੀ ਗੱਲ ਕਰਨਗੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਜਿਹੜੇ ਦਿੱਲੀ ਵਾਸੀ ਕਿਤੇ ਵੀ ਹੋਰ ਫਸੇ ਹੋਣਗੇ ਉੱਥੇ ਉਹਨਾਂ ਨੂੰ ਹਸਪਤਾਲਾਂ 'ਚ ਭਜਾ ਦਿੱਤਾ ਜਾਊਗਾ। ਇਹ ਕਿਹੜੇ ਦੇ ਕਿਸ ਕਿਸਮ ਦੀ ਪੋਲਿਟਿਕਸ ਜਿਹੜੀ ਆਈ ਹੈ? ਨਹੀਂ ਪ੍ਰਸਮਜੀਤ ਸਿੰਘ, ਮੇਰਾ ਸਵਾਲ ਇਹ ਸੀ ਸਰ, ਤੁਸੀਂ ਆਮ ਆਦਮੀ ਪਾਰਟੀ ਜਿੰਨਾ ਮਰਜ਼ੀ ਘੇਰਾ ਪਾ ਲਿਓ, ਮੇਰਾ ਸਵਾਲ ਤਾਂ ਇਹ ਸੀਗਾ ਸਿੰਦਰ ਜੈਨ ਤੇ ਮਨੀਸ਼ ਸੋਦੀਆ ਦੇ ਬਿਆਨਾਂ ਤੋਂ ਤੁਹਾਨੂੰ ਇਹ ਜਾਪਦਾ ਕਿ ਭਾਰਤ ਹੈ ਉਹ ਦੁਨੀਆ ਦੇ ਵਿੱਚ ਕਰੋਨਾ ਦੀ ਰਾਜਧਾਨੀ ਬਣਨ ਜਾ ਰਿਹਾ, ਅਮਰੀਕਾ ਨੂੰ ਪਛਾੜ ਜਾਵਾਂਗੇ ਅਸੀਂ, ਜਾਂ ਇਹਦੇ ਵਿੱਚ ਤੁਹਾਨੂੰ ਚਾਸ ਨਜ਼ਰ ਆ ਰਹੀ ਹੈ? ਉਹ ਤਾਂ ਅੰਕੜੇ ਦੇ ਰਹੇ ਆ ਕਿ 5.5 ਲੱਖ ਕੇਸ ਹੋਣਗੇ 31 ਜੁਲਾਈ ਤੱਕ। ਸਰ ਮੈਂ ਇਕੱਲਾ ਇਹ ਹੁਣ ਇਸ ਲਈ ਤੇ ਆਏ ਆ ਨਾ, ਪਹਿਲਾਂ ਨਹੀਂ ਸੀ ਨਾ ਆਏ, ਹੁਣ ਅਚਾਨਕ ਇੰਨੇ ਕਿੱਥੋਂ ਆ ਗਏ? ਕਿਉਂਕਿ ਇਹਨਾਂ ਨੇ ਜਿਹੜੀ ਘੇਰਾਬੰਦੀ ਕਰਨੀ ਚਾਹੀਦੀ ਸੀ ਆਪਣੇ ਆਪਣੇ ਲਈ, 14,000 ਕਰੋੜ ਰੁਪਈਆ ਦਿੱਲੀ ਦੇ ਵਿੱਚ ਕੇਪੀ ਸਿੰਘ ਜੀ ਸਿਰਫ ਤੇ ਸਿਰਫ ਹਸਪਤਾਲਾਂ ਤੇ ਖਰਚ ਹੋ ਰਿਹਾ, ਉਹਦੇ ਵਿੱਚ ਕੇਂਦਰ ਸਰਕਾਰ ਦਾ ਵੀ ਆ, ਸਟੇਟ ਦਾ ਵੀ ਆ, ਉਦੋਂ ਬਾਅਦ ਵੀ ਕਹਿਣ ਸਾਡੇ ਕੋਲ ਕੁਛ ਨਹੀਂ ਹੈਗਾ ਤੇ ਬਾਕੀ ਸਾਰੇ ਦੇਸ਼ ਦਾ ਕੀ ਬਣੂ? ਮਹਾਰਾਸ਼ਟਰ ਦਾ ਕੀ ਬਣੂ? ਅਹਿਮਦਾਬਾਦ ਦਾ ਕੀ ਬਣੂਗਾ? ਯੂਪੀ ਦਾ, ਬਿਹਾਰ ਦਾ ਕੀ ਬਣੂਗਾ? ਜਿੱਥੇ ਇੰਨੇ ਵੱਡੇ ਪੱਧਰ ਤੇ ਲੋਕ ਅਸੀਂ ਉੱਥੋਂ ਸੰਕਰਮਿਤ ਲੋਕ ਜਿਹੜੇ ਭੇਜ ਦਿੱਤੇ ਆ 1 ਕਰੋੜ ਦੇ ਕਰੀਬ ਸਾਰੇ ਦੇਸ਼ ਦਾ, ਇਕੱਲੀ ਯੂਪੀ ਦਿੱਲੀ ਨਹੀਂ ਸਾਰਾ ਦੇਸ਼ ਦੇ ਵਿੱਚ ਇੱਕ ਵੱਡਾ ਤੂਫਾਨ ਆਉਣ ਵਾਲਾ। ਜਿਸ ਤਰ੍ਹਾਂ ਇਟਲੀ ਦੀਆਂ ਵੀਡੀਓ ਆਉਂਦੀਆਂ ਸੀਗੇ ਸੜਕਾਂ ਤੇ ਲੋਕ ਮਰਦੇ ਦਿਖਾਏ ਜਾ ਰਹੇ ਸੀ, ਇੰਡੀਆ ਦੇ ਵਿੱਚ ਹਾਲਤ ਹੋਣ ਵਾਲੀ। ਠੀਕ ਹੈ ਪ੍ਰਸਮਜੀਤ ਸਿੰਘ, ਡਾਕਟਰ ਦਲੇਰ ਸਮਲਤਾ ਨੇ, ਜੇ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੀ ਡਾਕਟਰ ਦਲੇਰ ਸਿੰਘ ਮੁਲਤਾਨੀ, ਜਿਸ ਤਰੀਕੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਿਹਾ ਕਿ ਜਿਵੇਂ ਇਟਲੀ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਸੀ ਉਵੇਂ ਭਾਰਤ ਦੀਆਂ ਆਉਣਗੀਆਂ, ਦਿੱਲੀ ਦੀ ਗਲੀ ਗਲੀ ਦੀਆਂ ਆਉਣਗੀਆਂ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਤੇ ਇਤਫਾਕ ਮਨੀਸ਼ ਸੋਦੀਆ ਤੇ ਸਤਿੰਦਰ ਜੈਨ ਦੇ ਬਿਆਨਾਂ ਨਾਲ ਵੀ ਰੱਖਦੇ ਹੋ ਜਾਂ ਨਹੀਂ? ਦੇਖੋ ਮੈਂ ਗੱਲ ਕਲੀਅਰ ਕਰ ਦਵਾਂ ਕਿ ਇਹ ਗੱਲ ਮੇਰੇ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ ਜਦੋਂ ਤੋਂ ਇਹ ਸਾਰਾ ਡਿਬੇਟ ਜਿਹੜਾ 30 ਜਨਵਰੀ ਜਿਹੜੀ ਹੈਗਾ ਜਿਸ ਤੋਂ ਪਹਿਲਾਂ ਕੇਸ ਜਿਹੜਾ ਭਾਰਤ ਵਿੱਚ ਆਇਆ ਕਿ ਭਾਰਤ ਦੇ ਕੋਲ ਸਿਰਫ ਤੇ ਸਿਰਫ ਜਿਹੜੀ ਪਹਿਲੀ ਤੇ ਦੂਜੀ ਸਟੇਜ ਹੁੰਦੀ ਹੈ ਜਿਹਦੇ 'ਚ ਆਪਾਂ ਸਿਰਫ ਗੱਲਾਂ ਨਾਲ ਜਾਗਰੂਕਤਾ ਨਾਲ ਗੱਲ ਕਰਦੇ ਹਾਂ, ਉਹ ਸੈਟਅਪ ਭਾਰਤ ਕੋਲ ਵੀ ਹੈ, ਪੰਜਾਬ ਕੋਲ ਵੀ ਹੈ, ਬਾਕੀ ਸਾਰੀਆਂ ਸਟੇਟਸ ਦੇ ਕੋਲ ਵੀ ਹੈ। ਉਹਦੇ ਸਿਰਿਆ ਕਿ ਕਰੋਨਾ ਬਿਮਾਰੀ ਹੈ, ਇਸ ਤੋਂ ਬਚ ਕੇ ਰਹਿਣਾ, ਇਹ ਜਿਹੜੇ ਸਾਰੀਆਂ ਸਾਵਧਾਨੀਆਂ ਦੱਸੀਆਂ ਗਈਆਂ ਸੀ ਉੱਥੇ ਤੱਕ ਠੀਕ ਹੈ, ਲੇਕਿਨ ਜਿਹੜੀ ਇਹ ਥਰਡ ਸਟੇਜ ਆਪਾਂ ਨੂੰ ਹੁਣ ਮੰਨ ਲੈਣਾ ਪਊਗਾ ਕਿ ਥਰਡ ਸਟੇਜ ਜਿਹੜੀ ਕਮਿਊਨਿਟੀ ਸਪਰੈਡ ਜਿਸ ਨੂੰ ਆਪਾਂ ਕਹਿੰਦੇ ਹਾਂ ਇਹ ਹੋ ਚੁੱਕਿਆ ਹੈ, ਇਸ ਵਾਸਤੇ ਪੰਜਾਬ ਹੋਵੇ ਜਾਂ ਭਾਰਤ। ਡਾਕਟਰ ਮੁਲਤਾਨੀ, ਤੁਹਾਡੇ ਵਰਗੇ ਡਾਕਟਰ ਤਾਂ ਕਹਿ ਰਹੇ ਆ ਕਮਿਊਨਿਟੀ ਸਪਰੈਡ ਸਾਨੂੰ ਮੰਨ ਲੈਣਾ ਚਾਹੀਦਾ। ਡਾਕਟਰ ਮੁਲਤਾਨੀ, ਸਾਡਾ ICMR ਥੋੜੇ ਦਿਨ ਪਹਿਲਾਂ ਇਹ ਕਹਿੰਦੇ, ਉਹਦੇ ਸੀਨੀਅਰ ਸਾਇੰਟਿਸਟ ਕਹਿੰਦੇ ਆ ਕਮਿਊਨਿਟੀ ਸਪਰੈਡ ਸ਼ਬਦ ਨਾ ਵਰਤੋ। ਨਹੀਂ, ਕਿਉਂ ਨਾ ਵਰਤੋ? ਇਹਦੇ 'ਚ ਤਾਂ ਸਾਰੀ ਸਾਰੀ ਦੀ ਸਾਰੀ ਸਿਆਸਤ ਹੋ ਰਹੀ ਹੈ। ਮੈਂ ਪਹਿਲਾਂ ਇੱਕ ਐਗਜ਼ਾਮਪਲ ਦਿੱਤੀ ਸੀ, ਮੈਂ ਤੁਹਾਡੀ ਉਹ ਮਿਸ ਸੋਦੀਆ ਵਾਲੀ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਭਾਰਤ ਦੇ ਵਿੱਚ 1986 'ਚ ਏਡਸ ਵਾਲਾ ਪਹਿਲਾ ਕੇਸ ਹੋ ਗਿਆ ਸੀ ਚੇਨਈ 'ਚ, ਲੇਕਿਨ 1992-93 ਤੱਕ ਤਾਂ ਇਹਨਾਂ ਨੇ ਗੱਲ ਹੀ ਨਹੀਂ ਸੀ ਕੀਤੀ। ਸੋ ਇਹ ਸਿਆਸਤ ਜਿਹੜੀ ਹੈਗੀ ਹੈ ਇਸ ਗੱਲ ਦੇ ਉੱਤੇ ਬਹੁਤ ਭਾਰੀ ਹੈ। ਜਿਹੜੀਆਂ ਗੱਲ ਤੁਸੀਂ ਦਿੱਲੀ ਵਾਲੇ ਡੈਪਟੀ ਚੀਫ ਮਿਨਿਸਟਰ ਔਰ ਹੈਲਥ ਮਿਨਿਸਟਰ ਦੀ ਗੱਲ ਕਹੀ ਹੈ, ਮੈਂ ਇਹਨਾਂ ਦੀ ਗੱਲ ਦੇ ਨਾਲ ਇਸ ਗੱਲ ਵਾਸਤੇ ਸਹਿਮਤ ਨਹੀਂ ਆ। ਪਹਿਲਾ ਪਾਰਟ ਜਿਹੜਾ ਦਿੱਲੀ 'ਚ ਵਾਰ ਵਾਰ ਇਹ ਗੱਲ ਹੋ ਰਹੀ ਹੈ ਕਿ ਅਸੀਂ ਸਿਰਫ ਦਿੱਲੀ ਵਾਲਿਆਂ ਦੀ ਜਿਹੜੀ ਹੈਗਾ ਉਹ ਉਸਦਾ ਇਲਾਜ ਕਰਾਂਗੇ, ਬਾਕੀ ਜਿਹੜੇ ਹੈਗੇ ਆ ਉਹਨਾਂ ਵਾਸਤੇ ਨਹੀਂ। ਇਹਨਾਂ ਨੂੰ ਦਿੱਲੀ ਦੀ ਗਵਰਨਮੈਂਟ ਨੂੰ ਇਸ ਗੱਲ ਨੂੰ ਸੋਚ ਲੈਣਾ ਚਾਹੀਦਾ ਕਿ ਇਹ ਤਾਂ ਫੁੱਲ ਸਟੇਟ ਹੀ ਨਹੀਂ ਹੈ, ਇਹਦੇ 'ਚ ਸੈਂਟਰ ਦਾ ਵੀ ਕਾਫੀ ਜ਼ਿਆਦਾ ਜਿਹੜਾ ਹੈਗਾ ਉਹਦੇ 'ਚ ਹਿੱਸਾ ਹੈਗਾ, ਇਸ ਕਰਕੇ ਇਸ ਨੂੰ ਡਾਇਲ ਕੀਤਾ। ਦੂਸਰੀ ਗੱਲ ਜਿਹੜੀ ਤੁਸੀਂ ਨੰਬਰ ਦੀ ਗੱਲ ਕੀਤੀ ਹੈ, ਇਹ ਨੰਬਰ ਜਿਹੜੇ ਹੈਗੇ ਆ ਇਹ ਇਸ ਨੂੰ ਜਸਟੀਫਾਈ ਨਹੀਂ ਕਰਦੇ, ਪਰ ਇਹ ਗੱਲ ਇਹਨਾਂ ਨੂੰ ਆਪਾਂ ਨੂੰ ਮੰਨ ਲੈਣਾ ਪਊਗਾ ਕਿ ਇਹ ਨੰਬਰ ਜਿਹੜੇ ਹੈਗੇ ਆ ਇਹ ਵੱਧ ਜਾਣਗੇ, ਭਾਵੇਂ ਉਨੇ ਨੰਬਰ ਨਹੀਂ ਹੋਣਗੇ ਜਿੰਨੇ ਇਹ ਕਹੀ ਕਹਿ ਰਹੇ ਹੁੰਦੀ। ਠੀਕ ਹੈ, ਇੱਕ ਛੋਟਾ ਬ੍ਰੇਕ ਲਊਂਗਾ ਸਰ, ਬ੍ਰੇਕ ਤੋਂ ਵਾਪਸ ਆਊਂਗਾ। ਕਰੋਨਾ ਨੂੰ ਲੈ ਕੇ WHO ਜਿਹੜੀ ਚੇਤਾਵਨੀ ਹੈਗੀ ਆ ਉਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ, ਜਿਹੜੇ 31 ਜੁਲਾਈ ਤੱਕ 5.5 ਲੱਖ ਕੇਸ ਇਕੱਲੇ ਦਿੱਲੀ ਦੇ ਦੱਸੇ ਜਾ ਰਹੇ ਆ ਉਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ, ਅਸੀਂ ਇਹਨਾਂ 'ਤੇ ਸਵਾਲ ਵਾਰ ਵਾਰ ਪੁੱਛ ਰਹੇ ਹਾਂ ਅਤੇ ਵਾਪਸ ਆ ਕੇ ਫਿਰ ਸਵਾਲ ਪੁੱਛੂਗਾ ਜ਼ਰੂਰ ਕਿ ਕਰੋਨਾ ਦੀ ਰਾਜਧਾਨੀ ਤਾਂ ਨਹੀਂ ਬਣ ਜਾ ਰਿਹਾ ਭਾਰਤ।
एक और फिर स्वागत करते हैं कि करोना की राजधानी बनेगा भारत, अभी सवाल एक पूछ रहे हैं, बड़ा सवाल अभी यह पूछ रहे हैं इस डिबेट में, भारत में करोना की रफ्तार के अंकड़े सियासी बयान कितना सच दस रहे हैं। डॉक्टर मुल्तानी, WHO जो कोई बयान देता तो उनका कोई मतलब होता है? WHO नाल कई मुल्क नाराज ही हो रहे, अमरीका भी नाराज़ हो रहा, ब्राज़ील ने भी कहता सीगा भी WHO जिस तरीके ने काम कर रहा, उस तो बाद उन्होंने अंकड़े दसने शुरू करते हैं। मेरा सवाल है डॉक्टर मुल्तानी, जो WHO कह रहा कि उसके मुताबक असी सारे अंकड़े उस तरीके ना दस पा रहे हैं जां असी छुपा रहे हैं, मैं सारे मुल्कां दी गल कर रहा सर, सने भारत मुल्तानी, डॉक्टर मुल्तानी सवाल रुक गया सीगा, बार बार जिहड़ा हैगा आवाज कट है। तुसीं कह रहे हो कि WHO जो जो फिगर्स दे रहा है सारे वर्ल्ड दे, इह गल कर रहे हो तुसीं? हाँ जी हाँ जी डॉक्टर मुल्तानी, मैं कह रहा कि WHO जिस तरीके नाल अलर्ट कर रहा तो उस तरीके नाल असीं सारे मुल्क है उस तरीके नाल अंकड़े दस पा रहे या नहीं दस पा रहे, क्योंकि सवाल यह भी चुकया जा रहा है कि असीं अंकड़े भी छुपा रहे हैं। अंकड़े पेश किए गए सरकार वालों, यही किया गया असी ब्रिटेन नालों चंगे हालात में हाँ, US नालों चंगे हालात में हाँ, जापान नालों चंगे हालात में हाँ, अभी तो उस तरीके ने पेश कर दिया डॉक्टर मुल्तानी, तो फिर अभी सवाल भी इस तरीके ने पूछा पॉपुलेशन बहुत ज्यादा है उपरों की जिहड़ी सियासत हुंदी है। अज मैं हैरान आ चार महीने हो गए इस दे विच, पांच महीने हो गए बल्कि हुण के लोग जिहड़े सियासी लीडर ने ओही अगे आ के बयान दे जा रहे ने, क्योंकि डॉक्टर की डिस्कशन तो बहुत घट होंगी है, यह तो सियासत की डिस्कशन होंगी है। इस जिहड़ा तुसीं दिल्ली का हुणे हुणे मुद्दा जिहड़ा रेज किया है, जिहड़े जिहड़े उपमंत्री ने मुख्यमंत्री और जिहड़ा सेहत मंत्री ने जिहड़े बयान दित्ते ने कि ये बयान जिहड़े हैगे ने एक भारत के नागरिक ने कि सिर्फ वोटां लैण वाले बयान ने, इस गल नूं सोचना पएगा आपां नूं जिहड़ी हैगी है। इस ये बीमारी है, बीमारी नूं सिर्फ ते सिर्फ बीमारी दे हिसाब नाल डील किया जा सकदा। मैं डे वन तो कही सी कि साडा जिहड़ा सेहत सेहत महकमा हैल्थ ऑफिसर्स और इंपलाइज जे एक मरीज होवे तां वी उहनां नूं उन्ना सावधान रहना पऊगा, एक लख हो भी उन्ना सावधान रहना पेगा, चाहे 10 लख हो जाए 1 करोड़ हो जाए भी उन्ना सावधान रहना पेगा। आपां नूं इह जिहड़ियां फिगर्स जिहड़ियां हैगियां ने इमेजिनरी बना बना के जिहड़ियां हैगियां ने दसणियां, इह इस गल नाल मेरी सहमति नहीं है, कदी भी इस गल दे नाल सहमति नहीं सी। मेरी सहमति हर उस नागरिक दे नाल है जिहड़ा नागरिक बीमार है और उसदे मुताबक बीमारी दे मुताबक उसनूं उसदी सेवा मिलनी चाहीदी है, जिहड़ी कि भारत दे विच मैं फिर इह गल ते रिपीट कर दवां तुहाडी कि जिहड़ी जदों ट्रीटमेंट दा काम आउणा है उदों भारत दे कोल ओह इंफ्रास्ट्रक्चर नहीं है, उसका सब तों वड्डा कारण है। मैं प्रधानमंत्री जी नूं फिर गल कह दवां कि 1.5% जिहड़ा GDP दा जे तुसीं वरतदे हो सेहत सेवावां दे उत्ते ते तुसीं लोकां दी सेवा नहीं कर सकदे। अज ये लोग मर रहे हैं, आपां सारयां नूं सामने नजर आया, चाहे दिल्ली की गल हो चाहे मुंबई की गल हो चेन्नई की गल हो, लोग तो सारे स्ट्रैचरां ते लेटे पए हैं। डॉक्टर मुल्तानी सीधे शब्दों में तुसी ये कहना चाह रहे हो कि हालात वसों बाहर होने वाले है? बिल्कुल, मैं ये गल आज नहीं, ये गल मैंने आज तू 2 महीने पहले कह चुका कि जे इन्होंने स्ट्रेटजिकली इस नु कंट्रोल ना किया कोरोना की बीमारी, ये बहुत इनफेक्शियस है, इस दे नाल जिवें प्रेस साहब ने भी कहा कि तालियां थालियां दे नाल कंट्रोल नहीं होनी, दीवे बत्तियां जगाउण दे नाल कंट्रोल नहीं होनी, इस जिहड़ी हैगी है उत्तू फुल वरसाई जाओ ते थल्लू उहनां नूं प्रोटेक्शन कुछ ना दिओ, फुल वरतान दे नाल किहड़ी बीमारी ठीक हुंदी है? लोगों के कोल किट्स नहीं है, लोग जिहड़े हैगे ने सड़कां ते तुरे फिरदे हैं, साडा महकमा सारा घबराया फिरदा है, मिनिस्टर जिहड़े हैगे ने कदी नजर नहीं आउंदे, तुहाडी सिविल एडमिनिस्ट्रेशन किते मरीज के कोल खड़ी नजर नहीं आउंदी, मंत्री दे जिहड़े हैगे जिवें कहिंदे आपां बंदूक रख के पिछे 3-3 किलोमीटर खड़े हुंदे ने, अज इह लोगों की सेवा की गल करदे ने, लोगों की सेवा की कोई गल नहीं है। मैं प्रोफेसर दे नाल इस गल दे नाल बिल्कुल सहमत हाँ कि या तुहाडी गल जिहड़ी तुसीं कही आ उस दे नाल सहमत हाँ कि तीजी स्टेज जदों लोगों का इलाज करना उस टाइम दे उत्ते भारत जिहड़ा हैगा शुरू कर दिता, उदों सरकार दे बयान होने शुरू होए कि असी तैयारी करनी सी
तैयारी के लिए सानू वक्त चाहिए सीगा, असी तैयारी कर ली है। डॉक्टर मुल्तानी वर्गे लोग कह रहे हैं तैयारी कोई नहीं हैगी, साड़ी तैयारी की पोल खुलूगी हुण इस तो बाद। प्रसमजीत सिंह, जिस ढंग नाल डे वन तो लॉकडाउन किया गया सीगा 25 मार्च तो वह भी एक हफड़ा दफड़ी दे विच घबराहट दे विचों किया गया, किसी सोच चो समझ चो स्ट्रैटजी के तहत नहीं किया गया। उहदा वड्डा नुकसान साड़ी अर्थव्यवस्था नूं भी होया और साडे जनता जनर्दन नूं जो सड़कां ते असीं तो रुलदी फिरदी देखी भुखी मारी डॉक्टर हालत ਭਰਤੀ ਨਹੀਂ ਕਦੀ ਕਰਦੇ ਕੋਈ ਦੇ ਕਿਤੇ 50% ਡਾਕਟਰ ਆ ਕਿਤੇ 60% ਡਾਕਟਰ ਆ ਬਹੁਤ ਘੱਟ ਡਾਕਟਰ ਆ ਔਰ ਵੱਡੇ ਪੱਧਰ ਤੇ ਪ੍ਰਾਈਵੇਟ ਸੈਕਟਰ ਜਿਹੜਾ ਉਹਨੇ ਆ ਕੇ ਕਬਜ਼ਾ ਕਰ ਲਿਆ ਸਾਡੇ ਹੈਲਥ ਸਿਸਟਮ ਦੇ ਸਰਕਾਰੀ ਸਿਸਟਮ ਨੂੰ ਤੇ ਫੇਲ ਕਰਕੇ ਰੱਖਿਆ ਹੋਇਆ ਔਰ ਪ੍ਰਾਈਵੇਟਾਂ ਨੇ ਫੈਸਲਾ ਇਹ ਕਰ ਲਿਆ ਸੀ ਡੇ 1 ਤੋਂ ਕਿ ਅਸੀਂ ਆਪਣੇ ਹਸਪਤਾਲਾਂ ਨੂੰ ਕੋਵਿਡ-19 ਪੇਸ਼ੈਂਟ ਵਾੜ ਕੇ ਬਦਨਾਮ ਨਹੀਂ ਕਰਨਾ, ਸਾਡੇ ਬਾਕੀ ਪੇਸ਼ੈਂਟ ਆਉਣੇ ਬੰਦ ਹੋ ਜਾਣਗੇ। ਅਸੀਂ ਉਦੋਂ ਹੀ ਕਹਿੰਦੇ ਸੀਗੇ ਕਿ ਇਹਨਾਂ ਨੂੰ ਟੇਕ ਓਵਰ ਕਰੋ ਔਰ ਸਰਕਾਰ ਜਿਹੜੀ ਆ ਇਹਨਾਂ ਨੂੰ ਫੁੱਲ ਫਲੈਜ ਆਪਣੇ ਢੰਗ ਨਾਲ ਵਰਤੇ, ਕਿਸੇ ਨੇ ਕੁਝ ਨਹੀਂ ਕੀਤਾ। ਹੋਣਾ ਤਾਂ ਵੀ ਨਹੀਂ ਸੀਗਾ ਕਿਉਂਕਿ ਸਾਡੇ ਕੋਲ ਬੇਸਿਕ ਸਿਸਟਮ ਹੀ ਨਹੀਂ ਹੈਲਥ ਦਾ, ਐਡਾ ਵੱਡਾ ਐਕਸਟੈਂਸਿਵ ਹੈ ਨਾ ਸਾਨੂੰ ਇਹੋ ਜਿਹਾ ਕੋਈ ਤਜਰਬਾ। ਸਾਡਾ ਦਿਮਾਗ ਜਿਹੜਾ ਰਾਜਨੀਤਿਕ ਲੋਕਾਂ ਦਾ ਪੋਲਿਟਿਕਸ ਤੇ ਕਰਦਾ ਆ, ਲੋਕ ਸੇਵਾ ਲਈ ਔਰ ਇਹੋ ਜਿਹੀ ਚੁਣੌਤੀ ਨੂੰ ਕਬੂਲ ਕਰਕੇ ਕਿਵੇਂ ਉਹਦੇ ਚੋਂ ਨਿਕਲਣਾ ਆ। ਉਹ ਚੀਨ ਨੂੰ ਗਾਲਾਂ ਕੱਢਣ ਨਾਲ ਨਹੀਂ ਹੋਣਾ, ਚੀਨ ਤੋਂ ਕੋਈ ਸਿੱਖ ਵੀ ਲਓ ਕਿ ਕਿਵੇਂ ਉਹਨੇ ਵੁਹਾਨ ਦੇ ਵਿੱਚ ਸਾਰਾ ਆਪਣਾ ਕੰਟਰੋਲ ਉਹਦੇ ਤੇ ਕੀਤਾ ਹੈਗਾ। ਇਸ ਕਰਕੇ ਉਹਨਾਂ ਨੇ ਜੋ ਵੀ ਭਾਵੇਂ ਉਹ ਟੈਕਨੋਲੋਜੀ ਵਰਤੀ ਹੈ, ਭਾਵੇਂ ਉਹਨਾਂ ਨੇ ਫਾਲੋ ਅਪ ਕੀਤਾ, ਟ੍ਰੇਸਿੰਗ ਕੀਤੀ, ਉਹਨਾਂ ਨੂੰ ਫਿਰ ਲੱਭਿਆ, ਇਹ ਚਾਹੀਦਾ ਸੀ। ਇਹ ਨਹੀਂ ਕਿ ਜਿੱਥੇ ਜਿਸ ਏਰੀਆ 'ਚ ਕੇਪੀ ਸਿੰਘ ਕੁਛ ਵੀ ਨਹੀਂ ਸੀਗਾ ਤੁਸੀਂ ਉੱਥੇ ਵੀ ਲਾਕਡਾਊਨ ਕਰ ਦਿੱਤਾ ਜਿੱਥੇ ਦੂਰ ਨੇੜੇ ਦਾ ਵੀ ਕੁਛ ਨਹੀਂ। ਠੀਕ ਠੀਕ ਹੈ ਪ੍ਰੋਫੈਸਰ ਜੀ, ਜਦੋਂ ਖੁੱਲ ਲਾਸਟ ਗੱਲ ਜਿਹੜੇ ਖੁੱਲਣ ਵੇਲੇ ਕੇਪੀ ਸਿੰਘ ਹੋਇਆ ਉਹ ਵੀ ਇਸ ਤਰ੍ਹਾਂ ਧੜੱਲੇ ਨਾਲ ਹੁਣ ਖੋਲਣਾ ਸ਼ੁਰੂ ਕਰਤਾ, ਜਿਹਦੇ ਕਨਸੀਕੁਐਂਸਸ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣੇ ਪੈਣਗੇ। ਠੀਕ ਹੈ, ਹੋਰ ਛੋਟਾ ਬ੍ਰੇਕ ਹੋਊਗਾ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਤੁਸੀਂ ਚਾਈਨਾ ਦਾ ਕੀਤਾ ਤੇ ਚਾਈਨਾ ਤੇ ਹੀ ਸਵਾਲ ਹੋਵੇਗਾ ਮੇਰਾ, ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ ਚਾਈਨਾ ਤੋਂ ਕੀ ਸਿੱਖਣਾ ਚਾਹੀਦਾ ਭਾਰਤ ਨੂੰ, ਜਾਂ ਚਾਈਨਾ ਤੋਂ ਚਲਾਕੀਆਂ ਸਿੱਖਣੀ ਚਾਹੀਦੀਆਂ ਜਾਂ ਚਾਈਨਾ ਤੋਂ ਤਕਨੀਕ ਸਿੱਖਣੀ ਚਾਹੀਦੀ ਹੈ। ਬ੍ਰੇਕ ਤੋਂ ਵਾਪਸ ਆ ਰਿਹਾ। ਜੇਕਰ ਫਿਰ ਤੁਹਾਡਾ ਸਵਾਲ ਕਰਦੇ ਹਾਂ ਕਿ ਕਰੋਨਾ ਦੀ ਰਾਜਧਾਨੀ ਬਣੇਗਾ ਭਾਰਤ, ਅਸੀਂ ਸਵਾਲ ਇੱਕੋ ਪੁੱਛ ਰਹੇ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਭਾਰਤ ਵਿੱਚ ਕਰੋਨਾ ਦੀ ਰਫ਼ਤਾਰ ਦੇ ਅੰਕੜੇ ਅਤੇ ਸਿਆਸੀ ਬਿਆਨ ਕਿੰਨਾ ਸੱਚ ਦੱਸ ਰਹੇ। ਡਾਕਟਰ ਦਿਲੇਰ ਸਿੰਘ ਮੁਲਤਾਨੀ, ਤੁਸੀਂ ਕਹਿ ਰਹੇ ਹੋ ਕਿ ਅੰਕੜਿਆਂ ਵਿੱਚ ਨਹੀਂ ਉਲਝਣਾ ਚਾਹੀਦਾ ਹੈਗਾ, ਪਰ ਅੰਕੜੇ ਤਾਂ ਫਿਰ ਵੀ ਸਰ ਦੱਸਣੇ ਪੈਣਗੇ, USA ਦਾ ਕੀ ਹਾਲ ਆ ਅਤੇ ਇੰਡੀਆ ਦਾ ਕੀ ਹਾਲ ਹੈਗਾ, ਪਰ ਇਸ ਸਭ ਦੇ ਵਿਚਾਲੇ ਸਪੇਨ, UK ਆ ਉਸ ਨੂੰ ਅਸੀਂ ਜਲਦੀ ਕ੍ਰੋਸ ਕਰਨ ਵਾਲੇ ਹਾਂ ਕਿਉਂਕਿ 10,000 ਪੇਸ਼ੈਂਟ ਆ ਰੋਜ਼ਾਨਾ ਤਕਰੀਬਨ ਸਾਡੇ ਸਾਹਮਣੇ ਆ ਰਹੇ ਹੈਗੇ। ਡਾਕਟਰ ਮੁਲਤਾਨੀ, ਮੇਰਾ ਸਵਾਲ ਇਹ ਹੈ ਸਰ ਕਿ ਸਾਨੂੰ ਚਾਈਨਾ ਤੋਂ ਕੁਛ ਸਿੱਖਣਾ ਚਾਹੀਦਾ, ਚਾਈਨਾ ਤੋਂ ਚਲਾਕੀਆਂ ਸਿੱਖਣੀ ਚਾਹੀਦੀਆਂ ਜਾਂ ਚਾਈਨਾ ਤੋਂ ਇਹ ਸਿੱਖਣਾ ਚਾਹੀਦਾ ਜਿਹੜਾ ਚਾਈਨਾ 'ਤੇ ਇਲਜ਼ਾਮ ਲੱਗਦੇ ਪਏ ਆ ਕਿ ਉਹ ਅੰਕੜੇ ਛੁਪਾ ਰਿਹਾ, ਜਾਂ ਚਾਈਨਾ ਤੋਂ ਇਹ ਸਿੱਖਣਾ ਚਾਹੀਦਾ ਕਿ ਵੁਹਾਨ ਵਾਇਰਸ ਜਿਹੜਾ ਉਹਨਾਂ 'ਤੇ ਇਲਜ਼ਾਮ ਲਾਇਆ ਗਿਆ ਸੀਗਾ ਚਾਈਨਾ ਉਹਨੂੰ ਧੋਣ ਵਿੱਚ ਲੱਗਿਆ ਹੋਇਆ? ਮੁਲਤਾਨੀ ਸਾਹਿਬ, ਕੀ ਸਿੱਖਣਾ ਚਾਹੀਦਾ ਚਾਈਨਾ ਤੋਂ? ਦੇਖੋ, ਇਸ ਗੱਲ ਹੈ ਕਿ ਮੈਂ ਚਾਈਨਾ ਦੇ ਬਾਰੇ ਸਿਰਫ ਇੱਕੋ ਗੱਲ ਕਹਾਂਗਾ ਕਿ ਇਹ ਕੰਟਰੀ ਜਿਹੜਾ ਹੈਗਾ ਉਸ ਦੀ ਇੰਪਲੀਮੈਂਟੇਸ਼ਨ ਪਾਲਿਸੀ ਬਹੁਤ ਵਧੀਆ ਹੈਗੀ ਹੈ, ਇੰਡੀਆ ਉਸ ਇੰਪਲੀਮੈਂਟੇਸ਼ਨ ਪਾਲਿਸੀ ਤੋਂ ਬਹੁਤ ਪਿੱਛੇ ਹੈ। ਔਰ ਇਹ ਇਸ ਗੱਲ ਦੇ ਨਾਲ ਮੇਰੀ ਨਾ ਮੇਰੀ ਸਹਿਮਤੀ ਹੈ ਨਾ ਮੇਰੀ ਸਹਿਮਤੀ ਕਿ ਕਿਸੇ ਹੋਰ ਕੰਟਰੀ ਨੂੰ ਬਿਨਾਂ ਮਤਲਬ ਤੋਂ ਜਿਹੜਾ ਹੈਗਾ ਉਸ ਨੂੰ ਤੁਸੀਂ ਐਲੀਗੇਸ਼ਨ ਲੈ ਜਾਓ ਜਦੋਂ ਤੁਹਾਡੇ ਕੋਲ ਉਹਦੇ ਕੋਲ ਪ੍ਰੂਫ ਕੁਛ ਨਹੀਂ ਹੋਇਆ। ਇਹ ਗੱਲ ਠੀਕ ਹੈ ਕਿ ਵਾਇਰਸ ਜਿਹੜੀ ਹੈਗੀ ਆ ਪਹਿਲਾਂ ਵੁਹਾਨ ਤੋਂ ਸ਼ੁਰੂ ਹੋਈ, ਚਾਈਨਾ ਤੋਂ ਸ਼ੁਰੂ ਹੋਈ, ਲੇਕਿਨ ਸਾਡੇ ਕੋਲ ਕੇਸ ਤਾਂ ਇਟਲੀ ਤੋਂ ਆਇਆ ਪਹਿਲਾਂ, ਕੇਰਲਾ 'ਚ ਗਿਆ ਪਹਿਲਾਂ, ਫਿਰ ਆਪਾਂ ਸਿੱਧਾ ਜਿਹੜਾ ਹੈਗਾ ਚਾਈਨਾ ਤੇ ਇਲਜ਼ਾਮ ਕਿਵੇਂ ਲਾਵਾਂਗੇ? ਇਹ ਤਾਂ ਜਿਹੜੀ ਸਿਆਸਤ ਹੈਗੀ ਆ ਵਰਲਡ ਲੈਵਲ ਤੇ, ਇੱਕ ਤੁਸੀਂ ਕਿਉਂਕਿ ਇਹਦੇ ਦੇਖੋ 4-5 ਥਿਊਰੀਜ਼ ਇਹਨਾਂ ਨੇ ਪਹਿਲਾਂ ਦਿੱਤੀਆਂ। ਪਹਿਲਾਂ ਕਿਹਾ ਜੀ ਇਹ ਵਾਇਰਸ ਜਿਹੜੀ ਹੈ ਇਹ ਉਹਦੇ 'ਚ ਲੈਬ 'ਚ ਬਣੀ, ਫਿਰ ਆਇਆ ਜੀ ਇਹ ਬਾਇਓ ਵਾਰ ਹੋ ਗਈ, ਫਿਰ ਆਇਆ ਸੁਪਰਮੇਸੀ ਵਾਰ ਹੋ ਗਈ, ਫਿਰ ਇਹ ਆ ਗਿਆ ਇਕਨੋਮਿਕ ਵਾਰ ਹੋ ਗਈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਇਹ ਸਿਆਸੀ ਲੋਕਾਂ ਦੇ ਕਰਨ ਵਾਲੀਆਂ ਨੇ। ਤੁਸੀਂ ਇਹ ਸਭ ਨੂੰ ਪੋਲੀਟੀਕਲ, ਪੋਲੀਟੀਕਲ ਥਿਊਰੀ, ਪੋਲੀਟੀਕਲ ਕਨਸਪੀਰੇਸੀ ਮੰਨਦੇ ਹੋ ਡਾਕਟਰ ਮੁਲਤਾਨੀ? ਹਾਂਜੀ, ਤੁਸੀਂ ਇਹ ਸਭ ਨੂੰ ਪੋਲੀਟੀਕਲ ਥਿਊਰੀ, ਪੋਲੀਟੀਕਲ ਕਨਸਪੀਰੇਸੀ ਮੰਨਦੇ ਹੋ? ਵਾਇਰਸ ਨੂੰ ਨਹੀਂ, ਜਿਹੜਾ ਚਾਈਨਾ ਤੇ ਵਾਰ-ਵਾਰ ਉਂਗਲ ਉੱਠਦੀ ਹੈ। ਨਹੀਂ, ਚਾਈਨਾ ਤੇ ਕਿਉਂ ਕੋਈ ਇਸ ਕਰਕੇ ਉੱਠਦੀ ਹੈ ਕਿਉਂਕਿ ਵਾਇਰਸ ਉੱਥੋਂ ਸਟਾਰਟ ਹੋਈ ਹੈ। ਉਸ ਜਿਹੜੀ ਵਾਇਰਸ ਜਿਹੜੀ ਹੈਗੀ ਹੈ ਜਿੱਥੋਂ ਪਹਿਲਾਂ ਕੇਸ ਆਇਆ, ਇਸ ਕਰਕੇ ਉੱਥੇ ਇਹ ਗੱਲ ਤਾਂ ਹੋਏਗੀ ਜ਼ਰੂਰ ਕਿ ਉੱਥੋਂ ਵਾਇਰਸ
चाइना दी गल नहीं करदे असीं। मेरा सवाल है न्यूजीलैंड तो कुछ सीखना चाहिए जां साडी पापुलेशन इन्नी है साडा हेल्थ सिस्टम इन्ना कमजोर हैगा कि असीं किसे मुल्क तो नहीं सीख सकते असीं आप दे आप ते सीखना शुरू करिए। मैं तुहाडी गल दा जवाब पहले दे दा असीं किसे कोलों नहीं सीख सकते। इंडिया दे विच कोई भी जिहड़ी सक्सेसफुल पॉलिसी किसी भी फॉरन कंट्री दी होएगी। न्यूजीलैंड एक छोटा जिहा कंट्री है, आइसोलेटेड कंट्री है, चार सवेरे पानी है और जिहड़ा उस कंट्री दी आपां एग्जांपल तो नहीं दे सकते। आपां नूं इंडिया दे हिसाब नाल डील करना पएगा। मैं फिर एक गल दोहरांदा वां कि इंडिया नूं अपने बारे सोचना पएगा। किसी होर कंट्री दे उत्ते इल्जाम लाया अपना कुछ नहीं बनना। अपने कोल जिहड़ी इंफ्रास्ट्रक्चर है मरीज नूं डील करन वास्ते उह बहुत ही लिमिटेड है। उहदे च असीं हुण फसल जा रहे हैं बस इन्नी गल मैं तुहानूं कह सकदा। उहदे च भावें स्टैटिक तुसीं 5 लख कह दिओ चाहे उसनूं 25 लख कह दिओ चाहे 1 करोड़ कह दिओ। इंडिया के कोल इत्थे तुसीं पंजाब आपां पंजाब दी गल करदे पंजाब दे रहिण वाले आ आपां प्रोफेसर वी पंजाब दे रहिण वाले आ। पंजाब दे कोल जिहड़ा है उह किन्ने वेंटीलेटर ने जरूरत नहीं पै रही इन्नी। केपी सिंह जी मेरा सीधा सवाल है कि पंजाब गवर्नमेंट ये गल कर दे उन्होंने डिस्ट्रिक्ट लैवल उन्होंने को आईसीयू किन्ने है। सर पंजाब तां मिशन फतेह चला रहे हैं डॉक्टर मुल्तानी। पंजाब तां मिशन फतेह चला रहे हैं ਕਿਹੜਾ ਜਿਹੜਾ ਬਿਊਰੋਕਰੈਟ ਸੀਗਾ ਉਹ ਡਾਇਰੈਕਟ ਕਰੋਨਾ ਮਰੀਜ਼ ਦੇ ਕੋਲ ਗਿਆ ਸੀ ਉਹ ਦੱਸਣ। ਮਿਸ਼ਨ ਫਤਿਹ ਤਾਂ ਉਹਨਾਂ ਦਾ ਹੋਈ ਜਾਣਾ ਕਿਉਂਕਿ ਮਿਸ਼ਨ ਫਤਿਹ ਦੇ ਵਿੱਚ ਜਿਹੜੇ ਲੋਕ ਮਿਸ਼ਨ ਫਤਿਹ ਦੇ ਵਿੱਚ ਲੱਗੇ ਹੋਏ ਆ ਉਹਨਾਂ ਨੂੰ ਗਲਵਸ ਉਹਨਾਂ ਦੇ ਉੱਤੇ ਸਿਰ ਦੇ ਉੱਤੇ ਕੈਪ ਉਹਨਾਂ ਨੂੰ ਪੀਪੀਈ ਕਿਟਸ ਨਹੀਂ ਦਿੱਤੀਆਂ ਗਈਆਂ। ਉਹਨਾਂ ਨੇ ਰੌਲਾ ਪਾਇਆ ਉਹਨਾਂ ਨੇ ਪ੍ਰੋਟੈਸਟ ਕੀਤੇ ਆ। ਸਰ ਮਿਸ਼ਨ ਸਰ ਡਾਕਟਰ ਮਲਤਾਨੀ ਮਿਸ਼ਨ ਮੈਂ ਕਹਿੰਦੀ ਸੀ ਜੀ ਇੱਕ ਗੱਲ ਫੇਰ ਕਹਿ ਦਵਾਂ ਕਿ ਮਿਸ਼ਨ ਫਤਿਹ ਜਿਹੜਾ ਹੈ ਉਹ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠੇ ਹੋਏ ਚਾਹੇ ਪੋਲੀਟੀਸ਼ੀਅਨ ਚਾਹੇ ਬਿਊਰੋਕਰੈਟਸ ਹੈਗੇ ਉਹਨਾਂ ਨੂੰ ਨਹੀਂ ਜਾਏਗਾ। ਮਿਸ਼ਨ ਫਤਿਹ ਹੋਏਗਾ। ਪੰਜਾਬ ਦੇ ਹੈਲਥ ਡਿਪਾਰਟਮੈਂਟ ਦੇ ਜਿਹੜੇ ਵਰਕਰਸ ਨੇ ਆਫੀਸਰਸ ਨੇ ਜਿਹੜੇ ਡਾਇਰੈਕਟ ਕੰਮ ਕਰ ਰਹੇ ਨੇ ਉਹਨਾਂ ਕਰਕੇ ਮਿਸ਼ਨ ਫਤਿਹ ਹੋਏਗਾ। ਡਾਕਟਰ ਮਲਤਾਨੀ ਮਿਸ਼ਨ ਫਤਿਹ ਕਰਨ ਲਈ ਕਿਸੇ ਮੰਤਰੀ ਨੂੰ ਕੋਵਿਡ-19 ਦੇ ਪੇਸ਼ੈਂਟ ਕੋਲੇ ਜਾਣਾ ਜ਼ਰੂਰੀ ਹੈ? ਕਿਸੇ ਬਿਊਰੋਕਰੈਟ ਨੂੰ ਬਿਲਕੁਲ ਜ਼ਰੂਰੀ ਹੈ। ਜੇ ਉਹ ਫੁੱਲ ਵਰਸਾ ਸਕਦੇ ਨੇ ਉੱਤੇ ਜਿਹੜੇ ਹੈਗੇ ਆ ਉਹਨਾਂ ਨੂੰ ਉੱਥੇ ਜਾ ਕੇ ਖੜਾ ਹੋਣਾ ਪਏਗਾ ਕਿਉਂਕਿ ਜਿੰਨੀ ਦੇਰ ਤੱਕ ਘਰ ਦਾ ਸਾਈ ਜਾ ਕੇ ਮੈਂ ਬਾਰ ਬਾਰ ਕਿਹਾ ਖੇਤੀ ਦੇ ਖੇਤ ਦੇ ਮੈਦਾਨ ਵਿੱਚ ਨਹੀਂ ਖੜਾ ਹੁੰਦਾ ਉਨੀ ਦੇਰ ਤੱਕ ਤੁਹਾਡੀ ਖੇਤੀ ਨਹੀਂ ਹੋ ਸਕਦੀ। ਔਰ ਜੇ ਹੋਏਗੀ ਤਾਂ ਫਿਰ ਠੀਕ ਹੈ, ਟਾਈਮ ਪਾਸ ਤਾਂ ਹੋ ਹੀ ਜਾਣਾ। ਜਿੱਥੇ 5 ਕਿਲੋ ਆਉਣਾ ਸੀਗਾ ਜਿੱਥੇ ਜਿਹੜਾ ਹੈਗਾ 25 ਕਿਲੋ ਆਉਣਾ ਸੀ ਉੱਥੇ 5 ਕਿਲੋ ਆਏਗਾ। ਜਿਹੜਾ 5 ਦਿਨਾਂ 'ਚ ਕੰਮ ਪੂਰਾ ਹੋਣਾ ਸੀਗਾ ਉਹਨੂੰ 95 ਦਿਨ ਲੱਗਣਗੇ ਤੇ ਐਂਡ 'ਚ ਜਾ ਕੇ ਫਿਰ ਜੋ ਕੁਛ ਹਾਲਾਤ ਹੁੰਦਾ ਹੁੰਦਾ ਉਹ ਆਪਾਂ ਸਾਰਿਆਂ ਨੂੰ ਪਤਾ। ਡਾਕਟਰ ਮਲਤਾਨੀ ਮੈਂ ਸਿੱਧਾ ਸਵਾਲ ਤੁਹਾਨੂੰ ਕਰ ਲੈਣਾ, ਪੰਜਾਬ ਦੇ ਜਿਹੜੇ ਅੰਕੜੇ ਦੱਸੇ ਜਾ ਰਹੇ ਆ ਤੁਸੀਂ ਉਹਨਾਂ ਅੰਕੜਿਆਂ ਨਾਲ ਸੈਟੀਸਫਾਈ ਨਹੀਂ? ਇਹ ਅੰਕੜੇ ਝੂਠੇ ਆ? ਨਹੀਂ, ਮੈਂ ਅੰਕੜਿਆਂ ਦੇ ਨਾਲ ਬਿਲਕੁਲ ਸੈਟੀਸਫਾਈਡ ਆ। ਮੈਨੂੰ ਇਸ ਗੱਲ ਦੇ ਉੱਤੇ ਕੋਈ ਓਬਜੈਕਸ਼ਨ ਨਹੀਂ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਗੱਲ ਬਿਲਕੁਲ ਗਲਤ ਹੋਏਗੀ। ਜਿਵੇਂ ਕਿਸੇ ਵੀ ਲੈਵਲ ਤੇ ਕਹੀ ਹੈ ਕਈ ਲੋਕਾਂ ਨੇ ਕਿ ਇਹ ਅੰਕੜੇ ਗਲਤ ਨਾ, ਬਿਲਕੁਲ ਅੰਕੜੇ ਗਲਤ ਨਹੀਂ ਹੈ। ਜਿੰਨਾ ਦਾ ਟੈਸਟ ਹੋ ਰਿਹਾ ਉਹ ਸਹੀ ਢੰਗ ਨਾਲ ਹੋ ਰਿਹਾ। ਫਿਰ ਮਿਸ਼ਨ ਫਤਿਹ ਕਰ ਲੂ ਪੰਜਾਬ? ਹਾਂਜੀ, ਮਿਸ਼ਨ ਫਤਿਹ ਕਰ ਲੂਗਾ ਪੰਜਾਬ? ਫਿਰ ਪੰਜਾਬ ਅੱਜ ਦੀ ਡੇਟ ਦੇ ਵਿੱਚ ਕੰਪੈਰੀਟਿਵਲੀ ਜਿਹੜਾ ਹੈਗਾ ਉਹ ਸੇਫ ਹੈਗਾ, ਲੇਕਿਨ ਇਹ ਨਵੀਂ ਵਾਇਰਸ ਹੋਣ ਕਰਕੇ ਇਹਦੇ ਬਿਹੇਵੀਅਰ ਚੇਂਜ ਹੋ ਰਹੇ ਨੇ। ਇਸ ਕਰਕੇ ਇਹ ਗੱਲ ਐਡਮਿਟ ਕਰਨੀ ਬਹੁਤ ਔਖੀ ਹੈ ਕਿ ਪੰਜਾਬ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਅੱਗੇ ਗਿਆ, ਲੇਕਿਨ ਪੰਜਾਬ ਕੰਪੈਰੀਟਿਵਲੀ ਬੈਟਰ। ਠੀਕ ਹੈ ਪ੍ਰਸਮਨਜੀਤ ਸਿੰਘ, ਫਿਰ ਮਿਸ਼ਨ ਫਤਿਹ ਕਿਵੇਂ ਹੋਊਗਾ ਪ੍ਰਸਮਨਜੀਤ ਸਿੰਘ? ਕੰਪੈਰੀਟਿਵਲੀ ਪੰਜਾਬ ਬੈਟਰ ਹੈ, ਪਰ ਇਸ ਬੈਟਰਮੈਂਟ ਦੇ ਨਾਲ ਜੇ ਗਰਾਊਂਡ ਤੇ ਅਸੀਂ ਕੰਮ ਨਾ ਕੀਤਾ, ਡਾਕਟਰ ਮੁਲਤਾਨੀ ਇਹ ਗੱਲ ਕਹਿ ਰਿਹਾ ਹੈ, ਤਾਂ ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਇਹ ਵਾਇਰਸ ਆਪਣਾ ਰੂਪ ਬਦਲ ਲਵੇ ਤੇ ਫਿਰ ਤੁਹਾਨੂੰ ਸਾਨੂੰ ਸਾਰਿਆਂ ਨੂੰ ਚਪੇਟ ਵਿੱਚ ਲੈ ਲਵੇ। ਪ੍ਰਸਮਨਜੀਤ ਸਿੰਘ, ਦੇਖੋ ਆਉਣ ਵਾਲੇ ਸਮੇਂ ਤੇ ਬਹੁਤ ਹੀ ਅਨਸਰਟਨਟੀਜ਼ ਹੈਗੀਆਂ ਆ। ਉਹਦਾ ਕੱਲਾ ਅਜੇ ਸੰਕਰਮਣ ਦੇ ਫੈਲਣ ਦੀਆਂ ਹੀ ਨਹੀਂ ਹੈਗੀਆਂ ਕਿ ਅਜੇ ਸਾਰੇ ਕਹਿ ਰਹੇ ਆ ਘੱਟੋ ਘੱਟ ਇੰਡੀਆ ਦੇ ਵਿੱਚ ਲੇਟ ਐਂਟਰੀ ਹੈ ਤੇ ਪੀਕਿੰਗ ਵੀ ਲੇਟ ਹੋ
ਵੀ ਇਸ ਕਿਸਮ ਦੀਆਂ ਹੈਗੀਆਂ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਆ ਕਿ ਕਮਿਊਨਿਟੀ ਸਪਰੈਡ ਹੋ ਚੁੱਕਾ ਆ ਇਸ ਨੂੰ ਮੰਨੋ ਜਾਂ ਸ਼ਬਦ ਨਾ ਮੰਨੋ ਇਸ ਤਰੀਕੇ ਨਾਲ ਹੁਣ ਟ੍ਰੇਸੇਬਲ ਕੇਸਿਸ ਨਹੀਂ ਹੈਗੇ ਜਿੱਥੋਂ ਤੱਕ ਜਿਹੜਾ ਮਿਸ਼ਨ ਫਤਿਹ ਦੀ ਤੁਸੀਂ ਬਾਰ-ਬਾਰ ਗੱਲ ਕਰਦੇ ਆ ਮੈਨੂੰ ਵੀ ਉਸ ਗੱਲ ਤੇ ਥੋੜਾ ਹਾਸਾ ਜ਼ਰੂਰ ਆਉਂਦਾ ਕਿ ਇਹ ਗੱਲਾਂ ਕਰਨ ਦੀ ਕੀ ਲੋੜ ਹੈ ਇਹ ਵੀ ਬਿਲਕੁਲ ਉਸੇ ਤਰ੍ਹਾਂ ਹੀ ਤਾੜੀਆਂ ਥਾਲੀਆਂ ਵਜਾਉਣ ਦੀ ਤੇ ਆਤਿਸ਼ਬਾਜ਼ੀ ਚਲਾਉਣ ਵਾਲੀ ਗੱਲ ਆ ਯਾਨੀ मोदी जी ने एक गल तो सारे देश के पॉलिटिशियनों को सिखा ही दी कि गप वड्डी तो वड्डी मारो और बार बार मारो ता कि लोगों को लगन लग जाए कि सच ये हुई है ये सारिया ने रंग इसे किस्म का फड़ लिया अठ जिले साढ़े मुक्त हो गए जी ये बयान आ रहा साढ़े अठ जिले कोरोना तो मुक्त हो गए कोरोना तो मुक्त भी इंज कर ले जिवें तालिबान तो कोई देश या जिले मुक्त करवाए हो कितनी देर लगती है एक बंदा उत्थे चले जाए दस बंदे चले जाऊ कितने वाधी वाधी कितने चले जाती है स्टैटिस्टिकली जिहड़े माड़े मोटे जाणदे इस करके इहो जिहियां शब्दावली वरतनी कि हाँ ये गल ठीक है कि अज की डेट दे विच के पी सिंह जी जिहड़े साडे टैसटिंग हो रही है वह कम्यूनिटी टैसटिंग जां उंज सैंपल लैके टैसटिंग मास टैसटिंग नहीं हो रही ये हस्पताल जिहड़ा केस आउंदा उन्होंने टैसट कर लेंदे आ भी ये पॉजिटिव है कि नैगेटिव आ वह फिर जिवें वड्डी गिणती च आई जाणगे फिर एक स्टेज आजू साडे को सांभे नहीं जाणगे इस करके दिल्ली च भी यह शुरू हो गया आ कि जेडे केस उत्थे आउंदे आ जेडे पेशेंट आउंदे आ उन्हां नूं ही टैस्ट करदे आ भी किहनूं है जां किहनूं नहीं है जेड़ा जाके कम्यूनिटी जेड़ा पहलां ट्रेसिंग हो रही सी ट्रैकिंग हो रही सी फिर उन्हां दा सारा आइसोलेशन हो रही सी वह कुछ नहीं हुण हो रहा वह हाथ बिल्कुल खड़े हो गए इन्होंने छड़ दिता लोगों अपने हाल से छड़ता और थोड़ा जिहा सगो दरवाजे माल दे रेस्टोरेंट दे हौली हौली सारिया जगह से खोल दिते आ कि खुल के जिहड़ी खेल खेली जानी हुण खेली जाए आने वाले समय के लिए मैं नहीं कहना कि वह बिल्कुल इन्होंने लिए सस्टेनेबल सीगा वो भी इन्होंने क्योंकि पहली गलती दी कारण दूजी गलती बनी है हुण जदों क्योंकि तुसीं एक बारी गड्डी लियो उतर गई है हुण इह गल्लां दे नाल नहीं चढ़ाउणी हुण क्यों नहीं प्रैस कॉन्फ्रेंसां रोज़ आ करके लव अग्रवाल ते होर करदे दिल्ली दे विच पहलां बथेरियां रोज़ कॉन्फ्रेंसां करदे सी क्योंकि अले पले कुछ नहीं रहा हथियार सुट चुके आ लोगों नूं अपने हाल ते छड्ड दित्ता के पी सिंह ठीक है एक होर छोटा ब्रेक लवांगे बड़े तिखे कमेंट्स आ रहे दोनों मेहमानों के कि हालात आ जिहड़े उह उस तरीके नाल नहीं हैगे जिस तरीके नाल दिखाए जा रहे हैं पर असीं तां तुहानूं अलर्ट कर सकते हैं असीं सवाल कर सकते हैं वो असीं लगातार कर रहे हैं पर इन सवालों के विचाले मैं फिर इस मंच तो एक बार तुहानूं फिर कह रहा सावधानी तुसीं आपदे आप वरतनी है सरकारां दा सुरक्षा कवच है तुहाडे नाल सदा नहीं रहना गा तुसीं सोचना है कि तुसीं सोशल डिस्टेंसिंग की जां फिजिकल डिस्टेंसिंग की जिहड़ा शब्द तुहानूं चंगा लगदा उहदी पालना किवें करनी है तुसीं अपने हैंड वॉश किवें करने हैं तुसीं खुद नूं सैनिटाइज़ किवें करना यह सारा कुछ तुसीं सोचना पवेगा हुण तुसीं बच्चे नहीं तुहानूं आप सोचना पवेगा आपका भी सोचो आपके बच्चों का भी सोचो आपके बजुर्गों का भी सोचो जे नहीं सोचोगे फिर साडा सवाल यह है कि कोरोना की राजधानी बनेगा भारत यह सवाल है पुख्ता होने वाल कोई इस रोक नहीं सकता ब्रेक तो वापस आ रहे हैं एक बार फिर थोड़ा स्वागत करते हैं कि कोरोना की राजधानी बनेगा भारत सवाल एक ही पूछ रहे हैं बड़ा सवाल ये पूछ रहे हैं असं भारत में कोरोना की रफ्तार के आंकड़े तो सियासी बयान कि सच दस रहे हैं तकरीबन इस सवाल का जवाब तो इस डिबेट में मिल चुक है डॉक्टर दलेर सिंह मुल्तानी तुसीं खुद इस किते दे नाल वरियां तो जुड़े हुए हो बड़ियां थावां तुसीं जाके देख लिया पिंडां तक भी सेवा करके देख लिया जिथे पिंडां विच लोग जाण तों घबराउंदे आ जां उत्थे पोस्टिंग होण तों घबराउंदे आ डॉक्टर मुल्तानी असी एक सवाल लगातार सुन रहे हैं कि भारत के लोगों की इम्यूनिटी है जी बड़ी स्ट्रोंग है की है तो हूँ कम्यूनिटी ट्रांसमिशन या कम्यूनिटी स्प्रैड वाली जो गल् आ रही हैं उदों असी यह सवाल पूछ सकते हैं कि हूँ असी हर्ड इम्यूनिटी वाल वध रहे हैं जिनाल जे करोना एक दूजे हों जाऊगा तो असं होर स्ट्रोंग होंगे जावे डॉक्टर मुल्तानी थोड़ा जहा समझा दो असी कि स्टेज पर खड़े हैं इस वक्त देखो इस स्टेज थ्री मन के जिन्होंने आप कम्यूनिटी स्प्रैड कहने इस असं पहुँच चुके आप मान लेना चाहिए अगर आप नहीं मनते तो आप बेईमानी कर रहे हैं लोगों के नाल जी बेईमानी कर रहे हैं जिन्होंने असं सेहत सेवावां देनिया ने उहदे नाल आप बेईमानी कर रहे हैं नंबर दो जिस वक्त तुसीं हर्ड इम्यूनिटी की गल की है ये गल भी आपां मननी पेगी कि इंडिया के जिहड़े आम लोग जिहड़े हैगे ने उहनां दी आम इम्यूनिटी जिहड़ी हैगी है बीमारियां दे नाल लड़न वाली वह बाकी कंट्रीज के मुकाबले में ज़्यादा है कई सारे कारण एक तो रफ टफ लाइफ हैगी है रफ टफ इन्हां दी जी खुराक हैगी है प्लस जड़ियाँ बड़िया बीमारियां सीगा जिवें टीबी वाली बीमारी से आप वैक्सीन लगाते रहे बहुत सारिया वैक्सीन जगह ने वो लगियां
क्योंकि थ्यूरीज कई सारिया आई हैं इस करके उस उन्होंने सारिया गलों मद्देनजर रखते हुए आप इस गल भी मनना पड़ेगा कि इंडिया के इसका स्प्रैड होएगा लेकिन परसेंटेज कंपैरेटिवली वर्ल्ड च शायद घट होएगी जो आप टोटल पापूलेशन की जो आप गल करा सो अज आप इंडिया नू सेफ नहीं कहते लेकिन इंडिया कंपैरेटिवली स्ट्रोंग हैगा लेकिन इस नू जिहड़ा दूसरा पार्ट है उसका स्ट्रोंग का मतलब यह नहीं है कि इंडिया के लोग जो है उन्होंने मार दिता जाए उन्होंने ये जो है उन्होंने हेल्थ सर्विस दिखाई ना जा ऐसा कुछ नहीं है नंबर थ्री वाली स्टेज के कि तुहाडे कोल जिहड़े केस आउणगे ओह मैडिकली डायरैक्ट सिक हैगे आ इह गल आपां कह के कि इह एसिम्टोमैटिक हैगा इह माइल्ड हैगा इह जस्ट करोना पॉजिटिव है इह घर रह लवे इह सिर्फ ते सिर्फ वर्ड यूज हुंदा इह जागरूक वालियां गल्लां ने इह इलाज वालियां गल्लां नहीं है इलाज वाली गल है कि मरीज तुहाडे कोल उसनूं प्रॉब्लम है जे उसनूं मैडिकल सर्विस ना दित्ती जाई तां ओह फैटल होएगा इसनूं आपां हॉस्पिटल कहिंदे आ और दूजिया जिहड़ियां गल्लां ने ओह हॉस्पिटल वाला पार्ट नहीं है जिथे ये जिहड़े लोग सियासी लोग जिहड़े ने ओह जिहड़ी जागरूकता वाली मुहिम हैगी है ओह स्ट्रोंग मैं तुहानूं पहलां कहा सीगा अपने इंफ्रास्ट्रक्चर हैगा है उस नूं हुंदी कड़ी पहलां किसे होर ढंग नाल कहिंदे सी हुण होर ढंग नाल कह के उस नूं वरत के ते अपना पिछा छडाउंदे आ लेकिन ये जिहड़ा पिछा हैगा कि हैल्थ सर्विसिज जिहड़ियां ने ओह मैडिकल पॉइंट मैडिकल मतलब डायरैक्ट जिहड़ा मरीज दा ट्रीटमेंट ਉਹ ਬਹੁਤ ਘੱਟ ਹੈਗੀਆਂ ਨੇ ਇਹਨਾਂ ਨੂੰ ਮੰਨ ਲੈਣਾ ਪਵੇਗਾ ਔਰ ਇਹਨਾਂ ਨੂੰ ਹੈਲਥ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਇਹ ਜਿਹੜੀ ਹੁਣ ਇੰਪਰੂਵਮੈਂਟ ਦੀ ਗੱਲ ਕੀਤੀ ਕਿਸ ਇੰਪਰੂਵਮੈਂਟ ਦੀ ਗੱਲ ਕਰਦੇ ਆ ਕਿ ਕਿੰਨੇ ਹਸਪੀਟਲ ਦੇ ਵਿੱਚ ਇਹਨਾਂ ਨੇ ਹੈਲਥ ਸਰਵਿਸਿਜ਼ ਹੋਰ ਵਧਾਈਆਂ ਉਹੀ ਮੁੜ ਮੁੜ ਕੇ ਘੁੰਮ ਘੁਮਾ ਕੇ ਜਿਹੜਾ ਮੇਰੇ ਕੋਲ 5000 ਬੈੱਡ ਮੇਰੇ ਕੋਲ 10000 ਬੈੱਡ ਮੇਰੇ ਕੋਲ ਇਹ ਹੈ ਮੇਰੇ ਕੋਲ ਉਹ ਹੈ ਪੇਸ਼ੈਂਟ ਤਾਂ ਇਹਨਾਂ ਦੇ ਸੜਕਾਂ ਤੇ ਰੋਂਦੇ ਪਏ ਆ ਐਂਬੂਲੈਂਸ ਦੇ ਵਿੱਚ ਇਹਨਾਂ ਦੀਆਂ ਡੈਥ ਹੋ ਰਹੀਆਂ ਸਟ੍ਰੈਚਰ ਤੇ ਇਹਨਾਂ ਦੀਆਂ ਡੈਥ ਹੋ ਰਹੀਆਂ ਨੇ ਔਰ ਡਾਕਟਰਸ ਜਿਹੜੇ ਹੈਗੇ ਨੇ ਉਹ ਇਨਫੈਕਟਿਵ ਹੋ ਰਹੇ ਨੇ ਸਟਾਫ ਇਨਫੈਕਟਿਵ ਹੋ ਰਿਹਾ ਅੱਜ ਤੱਕ ਇਹ ਹੈਲਥ ਸਰਵਿਸ ਮੈਂ ਇਹ ਗੱਲ ਕਹਾਂਗਾ ਕੇਬੀ ਸਿੰਘ ਜੀ ਮੈਂ ਅੱਗੇ ਹੱਥ ਜੋੜਦਾ ਕਿ ਇਹ ਜਿਹੜੇ ਮੈਨੀਪੁਲੇਟ ਕਰਦੇ ਨੇ ਸਿਸਟਮ ਨੂੰ ਜਾਗਰੂਕਤਾ ਵਾਲੀ ਜਿਹੜੀ ਜਿਹੜੀ ਨੇਮ ਸੀਗੀ ਜਾਂ ਉਹ ਸਰਵਿਸ ਸੀਗੇ ਉਸ ਨੂੰ ਇਲਾਜ ਵਾਲੇ ਖਾਤੇ 'ਚ ਨਾ ਪਾਉਣ ਜੇ ਇਲਾਜ ਵਾਲੇ ਖਾਤੇ 'ਚ ਪਾਉਣਗੇ ਤਾਂ ਇਹਨਾਂ ਨੂੰ ਜਵਾਬ ਦੇਣੇ ਪੈਣੇ ਆ ਜਿਸ ਗੱਲ ਤੋਂ ਅੱਜ ਘਬਰਾਉਂਦੇ ਆ ਵੱਖਰੀ ਵੱਖਰੀ ਸਟੇਟਮੈਂਟਸ ਦਿੰਦੇ ਆ ਡਾਕਟਰ ਮੁਲਤਾਨੀ ਜਿਹੜੀ ਵਾਰ ਵਾਰ ਪਾਲਿਸੀ ਵਿੱਚ ਚੇਂਜਸ ਹੋਈਆਂ ਉਸ ਪਾਲਿਸੀ ਦੇ ਮੁਤਾਬਕ ਅਸੀਂ ਆਪਦੇ ਅੰਕੜੇ ਛੁਪਾਉਣ ਵੇਲ ਤਾਂ ਨਹੀਂ ਲੱਗੇ ਰਹੇ ਨਹੀਂ ਅੰਕੜੇ ਛੁਪਾਉਣ ਦਾ ਇਸ਼ੂ ਨਹੀਂ ਹੈ ਮੈਂ ਇਸ ਗੱਲ ਦੇ ਨਾਲ ਸਹਿਮਤੀ ਨਹੀਂ ਕਦੀ ਵੀ ਰੱਖੀ ਕਿ ਅੰਕੜੇ ਛੁਪਾਉਣ ਵਾਲੀ ਗੱਲ ਹੈ ਉਹ ਤਾਂ ਫਿਰ ਐਕਚੁਅਲੀ ਜਿਹੜੀ ਗੱਲ ਹੋਈ ਹੈ ਕਿ ਉਹ ਜਿਹੜਾ ਡੈਥ ਸਰਟੀਫਿਕੇਟ ਬਣਦਾ ਹੈ ਉਹਦਾ ਇੱਕ ਪ੍ਰੋਟੋਕੋਲ ਬਣਿਆ ਹੁੰਦਾ ਹੈ ਉਸ ਪ੍ਰੋਟੋਕੋਲ ਦੇ ਅਕੋਰਡਿੰਗਲੀ ਹੀ ਡੈਥ ਸਰਟੀਫਿਕੇਟ ਬਣਦਾ ਹੈ ਲੇਕਿਨ ਉਸ ਨੂੰ ਕਨਫਿਊਜ਼ ਕਰ ਦਿੰਦੇ ਆ ਉਹਦੇ 'ਚ ਨਾ ਮੈਂ ਡਾਕਟਰ ਮੁਲਤਾਨੀ ਤੁਹਾਡੇ ਸਵਾਲ ਤੇ ਆ ਰਿਹਾ ਸਰ ਤੁਹਾਡੇ ਸਵਾਲ ਤੇ ਆ ਰਿਹਾ ਤੁਸੀਂ ਕਹਿ ਰਹੇ ਹੋ ਡੈਥ ਸਰਟੀਫਿਕੇਟ ਚਲੋ ਠੀਕ ਹੈ ਡੈਥ ਸਰਟੀਫਿਕੇਟ ਦਾ ਪਰਫਾਰਮਾ ਤੁਸੀਂ ਬੜੇ ਸਾਲਾਂ ਤੋਂ ਉਹਨੂੰ ਦੇਖਿਆ ਬੜੇ ਸਾਲਾਂ ਤੋਂ ਭਰਿਆ ਵੀ ਹੋਊਗਾ ਡਾਕਟਰ ਮੁਲਤਾਨੀ ਮੇਰਾ ਸਵਾਲ ਹੈ ਫਿਰ ਇਹ ਕਮੇਟੀਆਂ ਕਿਉਂ ਬਣੀਆਂ ਗਈਆਂ ਕਿ ਇਹਨਾਂ ਨੂੰ ਚੈੱਕ ਕਰੋ ਪਹਿਲਾਂ ਕਿਹੜੀ ਬਿਮਾਰੀ ਸੀ ਗੰਭੀਰ ਬਿਮਾਰੀ ਤੋਂ ਪਹਿਲਾਂ ਪੀੜਤ ਸੀ ਇਸ ਕਰਕੇ ਕਰੋਨਾ ਹੋ ਗਿਆ ਤੇ ਇਸ ਕਰਕੇ ਇਹ ਮਰ ਗਿਆ ਜਾਂ ਮਰ ਗਈ ਇਹ ਫਿਰ ਕਿਉਂ ਕਿਉਂ ਸਾਨੂੰ ਮੈਨੂਪਲੇਸ਼ਨ ਵੱਲ ਜਾਣਾ ਪੈਂਦਾ ਕਿਉਂ ਸਾਨੂੰ ਦੱਸਣਾ ਪੈਂਦਾ ਕਿ ਹੋਰ ਗੰਭੀਰ ਬਿਮਾਰੀ ਸੀ ਮੈਂ ਇੱਕ ਹੋਰ ਗੱਲ ਕਹਿ ਦਵਾਂ ਕਿਉਂਕਿ ਮੈਂ ਹੈਲਥ ਡਿਪਾਰਟਮੈਂਟ ਦੇ ਨਾਲ ਡਾਇਰੈਕਟਲੀ ਰਿਲੇਟਡ ਆ 33 ਸਾਲ ਮੈਂ ਨੌਕਰੀ ਕੀਤੀ ਹੈ ਉਹਦੇ 'ਚ ਬਹੁਤ ਸਾਰੀਆਂ ਥਾਵਾਂ 'ਤੇ ਡੈਥ ਰਿਵਿਊ ਕਮੇਟੀ ਜਿਹੜੀਆਂ ਹੈਗੀਆਂ ਨੇ ਜਿਵੇਂ ਸਾਡੀ ਚਾਈਲਡ ਡੈਥ ਹੈਗੀ ਆ 0-5 ਈਅਰ ਅਗਰ ਡੈਥ ਹੁੰਦੀਆਂ ਸੀਗਾ ਤਾਂ ਜਨਰਲਾਈਜ਼ਡ ਕਮੇਟੀ ਵੀ ਬਣੀਆਂ ਹੋਈਆਂ ਨੇ ਡੈਥ ਰਿਵਿਊ ਕਮੇਟੀ ਇਸੇ ਤਰ੍ਹਾਂ ਅਗਰ ਮਦਰ ਦੀ ਡੈਥ ਡੂਰਿੰਗ ਡਿਲੀਵਰੀ ਹੁੰਦੀ ਹੈ ਉਸ ਵਾਸਤੇ ਵੀ ਰਿਵਿਊ ਕਮੇਟੀ ਬਣੀ ਹੋਈ ਹੈ ਇਸੇ ਤਰ੍ਹਾਂ ਹੀ ਇਹ ਕਰੋਨਾ ਇੱਕ ਨਵੀਂ ਡਿਜ਼ੀਜ਼ ਹੋਣ ਕਰਕੇ ਕਿ ਜੇ ਡੈਥ ਜਿਹੜੀਆਂ ਹੈਗੀਆਂ ਨੇ ਇਹ ਬੇਸਿਕਲੀ ਜਿਸ ਗੱਲ 'ਤੇ ਰੌਲਾ ਪਿਆ ਕਿ ਇਹ ਅੰਕੜੇ ਜਿਹੜੇ ਹੈਗੇ ਆ ਇਹ ਸ਼ਾਇਦ ਪੌਜ਼ਿੰਗ ਕਰਦੇ ਆ ਵੱਧ ਘੱਟ ਕਰਦੇ ਆ ਇਸ ਕਰਕੇ ਰਿਵਿਊ ਕਮੇਟੀ ਜਿਹੜੀ ਹੈਗੀ ਹੈ ਬਣਾਉਣੀ ਉਹ ਤਾਂ ਕੋਈ ਗਲਤ ਗੱਲ ਨਹੀਂ ਹੈ ਰਿਵਿਊ ਕਮੇਟੀ ਬਣਾਈ ਜਾ ਸਕਦੀ ਹੈ ਉਹ ਉਹਦੇ 'ਚ ਤੁਹਾਨੂੰ ਕਲੀਅਰ ਕੱਟ ਇਹ ਗੱਲ ਜਿਹੜੀ ਹੈਗੀ ਹੈ ਕਿਉਂਕਿ ਜਦੋਂ ਆਪਾਂ ਇਸ ਇਹ ਰਿਸਰਚ ਵੀ ਹੋਈ ਰਿਸਰਚ ਦਾ ਪਾਰਟ ਵੀ ਬਣਨਾ ਹੈ ਇਸ ਦੇ ਕਿ ਕਰੋਨਾ ਬਿਮਾਰੀ ਹੋਈ ਹੈ ਉਸ ਨੇ ਡਾਇਰੈਕਟ ਇਫੈਕਟ ਕਿਵੇਂ ਕੀਤਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਵਾਂ ਇੱਕ ਹੋਰ ਐਡ ਅਪ ਕਰਕੇ ਦੇਖਾਂ ਇੱਕ ਵੀਡੀਓ ਵਾਇਰਲ ਹੋਈ ਸੀ ਪਾਕਿਸਤਾਨ ਤੋਂ ਜਿਹੜੀ ਇੱਕ ਲੇਡੀ ਡਾਕਟਰ ਹਸਬੰਡ ਵਾਈਫ ਦੋਨੇ ਉਹਨਾਂ ਦੇ ਬੱਚਾ ਜਿਹੜਾ ਹੈਗਾ ਉਹ 19-20 ਸਾਲ ਦਾ ਬੱਚਾ ਜਿਹੜਾ ਹੈਗਾ ਉਸ ਦੀ ਡੈਥ ਹੋ ਗਈ ਹੈ ਬਿਨਾਂ ਕਿਸੇ ਹੋਰ ਕੋਮੋਰਬਿਡਿਟੀ ਤੋਂ ਤਾਂ ਇਸ ਕਰਕੇ ਇਹ ਰਿਵਿਊ ਕਮੇਟੀ ਬਣਾਉਣਾ ਜਿਹੜਾ ਹੈਗਾ ਕੋਈ ਗਲਤ ਗੱਲ ਨਹੀਂ ਹੈ ਡਾਕਟਰ ਮਲਦਾਨੀ ਤੁਸੀਂ ਕਿਹਾ ਤੁਹਾਡਾ 33 ਸਾਲ ਦਾ ਤਜਰਬਾ ਤੁਹਾਨੂੰ ਤੁਹਾਡਾ ਇਹ ਸਨਮਾਨ ਕਰਦੇ 33 ਸਾਲ ਦਾ ਤਜਰਬਾ ਡਾਕਟਰ ਮਲਦਾਨੀ ਤੁਹਾਡਾ ਮੇਰਾ ਸਵਾਲ ਇਹ ਹੈ ਸਰ ਜਦੋਂ ਵਿਊ ਗਲਤ ਹੋਵੇ ਫਿਰ ਰਿਵਿਊ ਕਰਨਾ ਪੈਂਦਾ ਇਹ ਮੈਂ ਤਾਂ ਸਵਾਲ ਕਰ ਰਿਹਾ ਸੀ ਨਹੀਂ ਕੇਵੀ ਸਿੰਘ ਜੀ ਇਸ ਗੱਲ ਦੇ ਨਾਲ ਮੇਰੀ ਸ਼ਾਇਦ ਥੋੜਾ ਮੈਂ ਤੁਹਾਨੂੰ ਐਡ ਅਪ ਕਰਦਾ ਵਾਂ ਜਿਸ ਟਾਈਮ ਮੈਂ ਤੁਹਾਨੂੰ ਵਰਡ ਯੂਜ਼ ਕੀਤਾ ਹੈ ਕਿ 0-5 ਈਅਰ ਡੈਥ ਜਿਹੜੀਆਂ ਬੱਚਿਆਂ ਦੀਆਂ ਕਿਉਂ ਹੁੰਦੀਆਂ ਸੀ ਉਹਦੀ ਰਿਵਿਊ ਕਮੇਟੀ ਬਣੀ ਹੋਈ ਹੈ ਮਦਰਸ ਦੀ ਡੈਥ ਜਿਹੜੀ ਹੈਗੀ ਹੈ ਡੂਰਿੰਗ ਪ੍ਰੈਗਨੈਂਸੀ ਕਿਉਂ ਹੁੰਦੀ ਹੈ ਉਸ ਦੀ ਇੱਕ ਰਿਵਿਊ ਕਮੇਟੀ ਬਣੀ ਹੋਈ ਹੈ ਇਸੇ ਤਰ੍ਹਾਂ ਇਹ ਜਿਹੜੀ ਬਿਮਾਰੀ ਹੈ ਜਿਹੜੀ ਹੁੰਦੀ ਘੜੀ ਮਹਾਮਾਰੀ ਦੇ ਰੂਪ ਵਿੱਚ ਆਈ ਹੈ ਇਸ ਦੀਆਂ ਡੈਥਸ ਨੂੰ ਰਿਵਿਊ ਕਰਨਾ ਇਸ ਪਾਰਟ ਆਫ ਦਾ ਗਵਰਨਮੈਂਟ ਕਰਿਕੂਲਮ ਉਹ ਹੋਏਗਾ ਜੀ ਠੀਕ ਹੈ ਹਾਂ ਪ੍ਰਸਮਜੀਤ ਸਿੰਘ ਕੀ ਕਹਿਣਾ ਚਾਹ ਰਹੇ ਹੋ ਤੁਸੀਂ
ਭਾਵੇਂ ਭਾਰਤ ਆ ਤੇ ਭਾਵੇਂ ਵਿਦੇਸ਼ਾਂ ਦੇ ਕੰਟਰੀ ਆ, ਹਰ ਕੋਈ ਕੰਟਰੀ ਉਹ ਟੂਰਿਜ਼ਮ ਕਰਕੇ ਹੋਰ ਨਾ ਬਾਹਰਲੀਆਂ ਜਿਹੜੀਆਂ FDI ਮੰਗਾਉਣੀਆਂ, ਫੋਰਨ ਡਾਇਰੈਕਟ ਇਨਵੈਸਟਮੈਂਟ, ਕਈ ਕਿਸਮ ਦੀਆਂ ਮੁਸੀਬਤਾਂ ਕਰਕੇ ਔਰ ਆਪਣੇ ਆਪ ਨੂੰ ਬਹੁਤ ਸਿਆਣੇ ਦੱਸਣ ਕਰਕੇ ਡੈਟਿਆਂ ਬਾਰੇ ਬਹੁਤ ਲੁਕਾਛਿਪੀ ਹੈਗੀ ਆ। ਇਹਦੇ ਚ ਕੋਈ ਦੋ ਰਾਏ ਨਹੀਂ, ਉਹ ਸਾਡੇ ਦੇਸ਼ ਚ ਵੀ ਹੈਗੀ ਆ, ਉਹ ਬਾਹਰਲੇ ਦੇਸ਼ਾਂ ਚ ਵੀ ਹੈਗੀ ਆ। ਹਰ ਦੇਸ਼ ਆਪਣੇ ਆਪ ਨੂੰ ਕੋਸ਼ਿਸ਼ ਕਰਦਾ ਉਸ ਕਿਸਮ ਦੀ ਬਦਨਾਮੀ ਤੋਂ ਬਚਾਉਣ ਲਈ। ਰਹੀ ਗੱਲ ਕਿ ਇੱਥੇ ਆਉਣ ਵਾਲੇ ਸਮੇਂ ਚ ਸਾਡਾ ਕੀ ਹਾਲ ਹੋਊਗਾ, ਇੱਕ ਸਾਡੇ ਪੋਜ਼ਿਟਿਵ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਆ, ਪੋਜ਼ਿਟਿਵ ਸਾਡੀ ਗੱਲ ਵੈਸਟ ਨਾਲੋਂ ਇਹ ਆ, ਖਾਸ ਕਰ ਇਟਲੀ, ਸਪੇਨ, ਉਹਨਾਂ ਨਾਲੋਂ, ਉਹਨਾਂ ਕੰਟਰੀਜ਼ ਨਾਲੋਂ, ਯੂਰਪ ਨਾਲੋਂ, ਕਿ ਸਾਡੇ ਹਾਈ ਏਜ ਗਰੁੱਪ ਬੰਦੇ ਘੱਟ ਹੈਗੇ ਆ, ਸਾਡੇ ਯੰਗਰ ਜਨਰੇਸ਼ਨ ਹੋਣ ਕਰਕੇ ਸਾਨੂੰ ਉਹ ਬਰਦਾਸ਼ਤ ਕਰਨ ਦੀ ਸ਼ਕਤੀ ਜ਼ਿਆਦਾ। ਨੈਚੁਰਲ ਇਮਿਊਨਿਟੀ ਦਾ ਮੈਂ ਅਜੇ ਇਟਸ ਟੂ ਅਰਲੀ ਟੂ ਸੇ ਕਿ ਅਸੀਂ ਉਹਨਾਂ ਨਾਲੋਂ ਇਮਿਊਨਿਟੀ ਜ਼ਿਆਦਾ, ਹਾਂ ਅਸੀਂ ਗੰਦ ਮੰਦ 'ਚ ਜ਼ਿਆਦਾ ਰਹਿੰਦੇ ਹਾਂ, ਸਾਡੀ ਇਮਿਊਨਿਟੀ ਉਸ ਕਿਸਮ ਦੀ ਤਾਂ ਜ਼ਿਆਦਾ ਹੋਊ, ਪਰ ਸਾਡੀ ਦੂਸਰੇ ਪਾਸਿਓਂ ਦੂਜਾ ਮਾੜਾ ਹਾਲ ਵੀ, ਚੂਲਾਂ ਵੀ ਬਹੁਤ ਹਿੱਲੀਆਂ, ਸਾਡੇ ਕੋਲ ਕੋਮੋਰਬਿਡਿਟੀ ਦਾ ਰੇਟ ਅਰਬਨ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਹਾਈ ਆ, ਡਾਇਬਿਟੀਜ਼, ਹਾਰਟ ਅਟੈਕ, ਫਲਾਨਾ, BP, ਸਾਰਾ ਕੁਝ, ਕਿਉਂਕਿ ਸਾਡਾ ਨੰਬਰ ਬਹੁਤ ਜ਼ਿਆਦਾ ਆ, ਸਾਡੀ ਗਿਣਤੀ ਉਂਝ ਵੈਸੇ ਬਹੁਤ ਆ, ਉਹਦੇ ਵਿੱਚ ਕਾਫੀ ਆ। ਫਿਰ ਇਸ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਉਹਦੇ ਰਿਵਰਸ, ਅਸੀਂ ਇੰਨੇ ਕਮਜ਼ੋਰ ਹਾਂ ਕਿ ਸਾਨੂੰ ਘੱਟ ਗਰੀਬੀ ਕਰਕੇ ਜਿਹੜੀ ਆ, ਭੁੱਖਮਰੀ ਕਰਕੇ, ਜਾਂ ਸਾਨੂੰ ਨਾ ਬੈਲੈਂਸ ਡਾਇਟ ਮਿਲਣ ਕਰਕੇ ਉਹਦੇ 'ਚ ਸਾਡੀ ਮਾਲ ਜਿਹੜੀ ਬਾਡੀ ਆ ਉਹ ਪੂਰੀ ਫੰਕਸ਼ਨ ਨਹੀਂ ਕਰਦੀ। ਇੰਝ ਆਪਾਂ ਬਿਲਕੁਲ ਕੋਈ ਸਵੀਪਿੰਗ ਸਟੇਟਮੈਂਟ ਨਹੀਂ ਦੇ ਸਕਦੇ ਕਿ ਅਸੀਂ ਬਹੁਤ ਬਚੇ ਰਵਾਂਗੇ। ਇਹ ਦੋਵੇਂ ਕਾਰਨ ਹੀ, ਇੱਕ ਗਰੀਬੀ ਔਰ ਇੱਕ ਜਿਹੜੀ ਜ਼ਿਆਦਾ ਖਾਈ ਜਾਣਾ ਲੋੜ ਤੋਂ ਵੱਧ ਤੇ ਬਿਮਾਰੀਆਂ ਲਵਾ ਲੈਣਾ, ਇਹ ਦੋਵੇਂ ਹੀ ਕਾਰਨ ਸਾਡੇ ਸੰਕਰਮਣ ਨੂੰ ਫੈਲਣ ਦੇ, ਤੇ ਕੋਮੋਰਬਿਡਿਟੀ ਜਿਹਨੂੰ ਕਹਿੰਦੇ ਆ ਉਹਦੇ ਕਾਰਨ ਕਰਕੇ, ਨਾਲ ਜਦੋਂ ਹਮਲਾ ਕਰੋਨਾ ਵਾਇਰਸ ਦਾ ਹੋਊਗਾ ਤਾਂ ਉਸ ਨੂੰ ਉਹ ਥੱਲੇ ਸੁੱਟ ਸਕਦੇ ਆ। ਪਰ ਇੱਕ ਜਿਹੜੀ ਜਿਸ ਤਰ੍ਹਾਂ ਤਰੀਕਾ ਕਿਹੜਾ ਆ ਡਾਕਟਰ ਦੇ ਹਸਪਤਾਲਾਂ 'ਚ ਕੀਤਾ ਜਾ ਰਿਹਾ ਕਿ ਜੇ ਕੋਮੋਰਬਿਡਿਟੀ ਦੇ ਨਾਂ ਦੇ ਉੱਤੇ ਖਾਤੇ 'ਚ ਪਾ ਦਿੰਦੇ ਆ ਜਿਹੜੀ ਡੈਥ ਹੈ, ਐਕਚੁਅਲੀ ਉਹ ਕਰੋਨਾ ਵਾਇਰਸ ਨਾਲ ਹੁੰਦੀ ਹੈ। ਮੈਂ ਤੁਹਾਨੂੰ ਕੰਕਰੀਟ ਐਗਜ਼ਾਮਪਲ ਦਿੱਲੀ ਦੀ ਦਿੱਤੀ ਸੀਗੀ ਕਿ ਜਿਸ ਦਿਨ ਹਸਪਤਾਲਾਂ 'ਚ 116 ਪ੍ਰਸਮਜੀਤ ਸਿੰਘ ਪ੍ਰਸਮਜੀਤ ਸਿੰਘ, ਡਾਕਟਰ ਮੁਲਤਾਨੀ ਕਹਿ ਰਹੇ ਜਿਹੜਾ ਸਰਟੀਫਿਕੇਟ ਬਣਦਾ ਉਹਦੇ ਵਿੱਚ ਰੀਜ਼ਨ ਲਿਖਣਾ ਪੈਂਦਾ ਕਿ ਕਿਉਂ ਮੌਤ ਹੋਈ। ਨਹੀਂ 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 ਨਹੀਂ, ਉਹ ਤਾਂ ਕੋਈ ਰੀਜ਼ਨ ਤੇ ਲਿਖੋਗੇ ਜੀ, ਪਰ ਤੁਸੀਂ ਕਰੋਨਾ ਵਾਲਾ ਨਹੀਂ ਲਿਖੋਗੇ ਨਾ, ਹੋਰ ਲਿਖ ਦੋਗੇ, ਦਿਲ ਦਾ ਦੌਰਾ ਪੈ ਗਿਆ ਹੋਈ ਹੈ, ਇਮੀਡੀਏਟ ਕਾਰਨ ਦਿਲ ਦਾ ਦੌਰਾ ਆ, ਪਰ ਉਹ ਕਰੋਨਾ ਦਾ ਟੈਸਟ ਹੀ ਨਹੀਂ ਜਦੋਂ ਹੋਇਆ ਤਾਂ ਆਪੇ ਦਿਲ ਦਾ ਦੌਰਾ ਕਰਕੇ ਉਹਦੇ ਦੌਰੇ ਤੇ ਚਲੇ ਜਾਊਗੀ। ਡਾਕਟਰ ਮੁਲਤਾਨੀ ਇਸ ਆਰਗੂਮੈਂਟ ਨਾਲ ਸਹਿਮਤ ਹੋ ਤੁਸੀਂ? ਨਹੀਂ ਸਰ, ਕੇਵੀ ਸਿੰਘ, ਨਹੀਂ ਨਹੀਂ ਕੇਵੀ ਸਿੰਘ ਜੀ, ਇਸ ਗੱਲ ਵਾਸਤੇ ਮੈਂ ਫਿਰ ਕਲੀਅਰ ਕਰ ਦਵਾਂ ਕਿ ਗਵਰਨਮੈਂਟ ਦਾ ਪ੍ਰੋਟੋਕੋਲ ਜਿਹੜਾ ਹੈਗਾ ਉਹ ਬਣਿਆ ਕਿ ਜਿਹੜਾ ਕੋਵਿਡ ਪੋਜ਼ਿਟਿਵ ਕੇਸ ਆਏਗਾ ਉਹ ਕਰੋਨਾ ਦੇ, ਅਗਰ ਉਸਦੀ ਡੈਥ ਹੁੰਦੀ ਹੈ ਤਾਂ ਉਸ ਦਾ, ਮੈਂ ਇੱਕ ਦੱਸ ਦਵਾਂ ਕਿ ਜਿਹੜਾ ਡੈਥ ਸਰਟੀਫਿਕੇਟ ਉਸਦੇ 3 ਕਾਲਮ ਨੇ, ਔਰ ਪਹਿਲਾ ਕਾਲਮ ਜਿਹੜਾ ਹੈਗਾ ਹੁੰਦਾ ਇਮੀਡੀਏਟ ਡੈਥ, ਡੈਥ ਜਿਹੜੀ ਹੈਗੀ ਉਸਦੀ ਉਹਦੀ ਕਿਡਨੀ ਫੇਲਰ ਕਰਕੇ ਉੱਥੇ ਲਿਖਿਆ ਜਾਏਗਾ, ਹਾਰਟ ਫੇਲਰ ਕਰਕੇ ਹੋਈ ਜਾਂ ਨਮੋਨੀਆ ਕਰਕੇ, ਲੰਗਸ ਕਰਕੇ ਹੋਈ, ਇਹ ਪਹਿਲਾ ਪਾਰਟ ਬਣੇਗਾ। ਸੈਕੰਡ ਪਾਰਟ ਹੈ ਕਿ ਉਸਦਾ ਇਮੀਡੀਏਟ ਕੌਜ਼ ਕੀ ਬਣਿਆ, ਉਹ ਇਮੀਡੀਏਟ ਕੌਜ਼ ਜਿਹੜਾ ਹੈਗਾ ਇਹਦੇ 'ਚ ਇਹੀ ਆ ਰਿਹਾ ਕਿ ਜੇ ਕਰੋਨਾ ਪੋਜ਼ਿਟਿਵ ਕੇਸ ਹੈਗਾ ਤਾਂ ਉਹ ਕਰੋਨਾ ਹੀ ਬਣੇਗਾ। ਥਰਡ ਪਾਰਟ ਹੁੰਦਾ ਹੈ ਕਿ ਅੰਡਰਲਾਈਨ ਕੌਜ਼ ਕੀ ਸੀ, ਜਦੋਂ ਆਪਾਂ ਕੋਮੋਰਬਿਡਿਟੀ ਦੀ ਗੱਲ ਕਰਦੇ ਹਾਂ ਇਹ ਅੰਡਰਲਾਈਨ ਕੌਜ਼ ਦੇ ਵਿੱਚ ਆਏਗਾ। ਇਹ ਗੱਲ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਜੇ ਕੋਈ ਕੇਸ ਜਿਹੜਾ ਹੈਗਾ ਅਗਰ ਉਸਨੂੰ ਕਰੋਨਾ ਪੋਜ਼ਿਟਿਵ ਨਾ ਹੁੰਦਾ ਤਾਂ ਫਿਰ ਉਸਦੀ ਡੈਥ ਦੇ ਕਾਰਨ ਕੁਝ ਹੋਰ ਬਣਨੇ ਸੀ, ਕਰੋਨਾ ਪੋਜ਼ਿਟਿਵ ਆ ਚੁੱਕਿਆ, ਇਸ ਕਰਕੇ ਉਸਦਾ ਇਮੀਡੀਏਟ ਕੌਜ਼ ਜਿਹੜਾ ਹੈਗਾ ਬਣੇਗਾ। ਆਪਾਂ ਨੂੰ ਸਮਝ ਲੈਣਾ ਚਾਹੀਦਾ ਗੱਲ ਨੂੰ, ਡੈਥ ਸਰਟੀਫਿਕੇਟ ਨੂੰ ਬਹੁਤ ਹੀ ਗਲਤ ਢੰਗ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ, ਔਰ ਨੈਸ਼ਨਲ ਲੈਵਲ ਤੇ ਉੱਤੇ ਸਾਡੇ ਡਾਕਟਰਸ ਜਿਹੜੇ ਹੈਗੇ ਨੇ ਉਹ ਐਕਸਪਲੇਨ ਨਹੀਂ ਕਰ ਪਾਏ ਪਹਿਲਾਂ ਤੱਕ ਸਰਟੀਫਿਕੇਟ ਜਿਹੜਾ ਹੈਗਾ ਉਸਦੇ 3 ਕਾਲਮ ਨੇ। ਜਦਕਿ ਜਿਹੜਾ ਸੰਕਰਮਣ ਆ ਉਹ ਦੁੱਗਣੇ ਰੇਟ ਤੋਂ ਵੀ ਜ਼ਿਆਦਾ ਹੋ ਗਿਆ, ਇਹਦਾ ਕਾਰਨ ਕੀ ਹੈ? ਨਹੀਂ, ਗੱਲ ਨੂੰ ਆਪਾਂ ਨੂੰ ਸਮਝਣਾ ਪਏਗਾ ਕਿ ਸਵਾਲ ਸਿਰਫ ਇਹ ਹੈ ਕਿ ਡੈਥ ਸਰਟੀਫਿਕੇਟ ਦੇ ਵਿੱਚ ਗਵਰਨਮੈਂਟ ਨੇ ਇੱਕ ਪ੍ਰੋਟੋਕੋਲ ਵੀ ਬਣਾਤਾ ਕਿ ਅਗਰ ਉਹ ਕਰੋਨਾ ਪੋਜ਼ਿਟਿਵ ਹੈ ਤਾਂ ਉਸਦੀ ਡੈਥ ਹੁੰਦੀ ਹੈ ਤਾਂ ਉਸਦਾ ਜਿਹੜਾ ਕੌਜ਼ ਜਿਹੜਾ ਹੈਗਾ ਉਹ, ਮੈਂ ਇੱਕ ਮਿੰਟ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦੇ ਦਵਾਂ ਕਿ ਜਿਸ ਤਰ੍ਹਾਂ ਆਪਾਂ ਵਰਡ ਯੂਜ਼ ਕਰਦੇ ਹਾਂ ਕਿ ਰੋਡ ਸਾਈਡ ਐਕਸੀਡੈਂਟ ਹੋਇਆ, ਰੋਡ ਸਾਈਡ ਐਕਸੀਡੈਂਟ ਦਾ ਜਿਹੜਾ ਪਹਿਲਾ ਕੌਜ਼ ਸੀਗਾ ਉਹ ਹੁੰਦਾ ਹੈਮਰੇਜ, ਉਹਦੇ ਉਹਦਾ ਖੂਨ, ਸਾਰੇ ਇਹਦਾ ਸਾਨੂੰ ਸਾਰਿਆਂ ਨੂੰ ਪਤਾ ਹੈ, ਐਉਂ ਤੁਹਾਡੇ ਅਸੀਂ ਤੁਹਾਡੇ ਡਾਕਟਰੀ ਪ੍ਰੋਫੈਸ਼ਨ ਤੇ ਸ਼ੰਕਾ ਨਹੀਂ ਕਰ ਰਹੇ ਹੈ, ਤੁਹਾਡੇ ਨਹੀਂ, ਆਪਾਂ ਕਨਫਿਊਜ਼ ਨਹੀਂ ਕਰ ਸਕਦੇ, ਉਸਦੇ ਇੱਕ ਸਟੈਟਿਕਸ ਬਣੇ ਹੁੰਦੇ ਨੇ, ਆਪਾਂ ਕੋਰੋਨਾ ਬਿਮਾਰੀ ਦੇ ਨਾਲ ਡੀਲ ਕਰ ਰਹੇ ਹਾਂ। ਚਲੋ ਠੀਕ ਹੈ ਡਾਕਟਰ ਮੁਲਤਾਨੀ, ਇੱਕ ਆਖਰੀ ਸਵਾਲ, ਡਾਕਟਰ ਮੁਲਤਾਨੀ ਇੱਕ ਆਖਰੀ ਸਵਾਲ, ਕੀ ਭਾਰਤ ਅਮਰੀਕਾ ਨੂੰ ਕੋਰੋਨਾ ਰਫਤਾਰ ਵਿੱਚ ਪਛਾੜ ਦੂਗਾ? ਬਿਲਕੁਲ ਪਛਾੜ ਦੇਗਾ। ਮੌਤਾਂ ਦੇ ਮਾਮਲੇ ਵਿੱਚ? ਮੌਤਾਂ ਦੇ ਮਾਮਲੇ 'ਚ ਥੋੜਾ ਆਪਾਂ ਨੂੰ ਅਜੇ ਤੱਕ ਵੇਟ ਕਰਨਾ ਪਏਗਾ, ਕਿਉਂਕਿ ਆਪਾਂ ਜਿਸ ਤਰ੍ਹਾਂ ਮੈਂ ਪਹਿਲਾਂ ਵਰਡ ਯੂਜ਼ ਕੀਤਾ ਸੀਗਾ ਕਿ ਆਪਾਂ ਨੂੰ ਸਟੈਟਿਕਸ ਦੇ ਵਿੱਚ ਨਹੀਂ ਜਾਣਾ ਚਾਹੀਦਾ, ਜੇ ਸਟੈਟਿਕਸ ਦੇ ਵਿੱਚ ਆਪਾਂ ਗਏ ਤਾਂ ਆਪਾਂ ਨੰਬਰ ਆਪਣਾ ਜਿਹੜਾ ਹੈਗਾ ਉਹ ਅਮਰੀਕਾ ਨਾਲੋਂ ਇਨਕਰੀਜ਼ ਹੋ ਜਾਏਗਾ, ਭਾਵੇਂ ਉਹਦੀ ਜਿਹੜੀ ਪਰਸੈਂਟੇਜ ਦੀ ਗੱਲ ਆਏਗੀ ਉਹ ਅਜੇ ਤੱਕ ਫਿਰ ਵੀ ਆਪਾਂ ਨੂੰ ਥੋੜਾ ਖਿਆਲ ਕਰਨਾ ਪਏਗਾ। ਮੌਤਾਂ ਦੇ ਮੁਕਾਬਲੇ ਵਿੱਚ ਮੈਨੂੰ ਅਜੇ ਵੀ ਲੱਗਦਾ ਹੈ ਕਿ ਇੰਡੀਆ ਕੰਪੈਰੀਟਿਵਲੀ ਜਿਹੜਾ ਹੈਗਾ ਅਮਰੀਕਾ ਦੇ ਮੁਕਾਬਲੇ ਵਿੱਚ ਅਜੇ ਬੈਟਰ ਰਹੇਗਾ।
ठीक है, जो टेस्टिंग वधी है सर, जो टेस्टिंग वधी है कोई फर्क पऊगा इंडिया में? जो टेस्टिंग वधी है, फिलहाल टेस्टिंग बहुत घट है, 3565 आई थी। पॉइंट चुके टू द पॉइंट पर कि करोना की राजधानी बनेगा भारत। अभी सवाल पूछा, यह माहर कह रहे हैं, ये पैनलिस्ट कह रहे हैं कि करोना की राजधानी बनेगा भारत, केस इन्नी स्पीड ना वधदे पए है, इंतजार करना पवेगा जो तक साढ़े को सारे आंकड़े नहीं आ जाते, तो इन आंकड़े के विचाले सानू की कुछ समझना पवेगा। नाले हालांकि इन पैनलिस्ट ने यह भी गल कही है कि मौतों के मामले में भारत है जिहड़ा वो राजधानी नहीं बनेगा, क्योंकि साढ़े इतों के लोगों की इम्यूनिटी स्ट्रोंग हैगी है, पर जिन्ना काम हैल्थ सिस्टम से करना चाहिए सीगा वो सरकारां ने हुण तक नहीं किया, तो हुण भी जिन्ना सरकारां जागियां तो जे तुसी ना जगाया तो फिर असी पता नहीं कड़ी कड़ी बीमारियों की राजधानी बनते जावांगे। बहुत धन्यवाद।